सत श्री अकाल जी, तुसीं देख रहे हो के टी वी यूके ते मैं हरजिंदर सिंह ढिल्लों। इस वक्त असी अंबाला दे विच खड़े होए हाँ, अंबाला दे पंचायत भवन के बिल्कुल सामने हाँ। तुहानू एक बार तस्वीरां दिखा दिंदे हां। ये जिहड़ियां तस्वीरां ने ये अंबाला शहर दियां ने, जिथे के कृषि मंत्री ने आना सी पर किसानां ने उसका विरोध किया। किसान इत्थे जुड़े हुए ने, नवदीप भी हैगा गा इत्थे, नवदीप वाटर कैनन वाला, उहदे नाल पहलां तां गल्लबात करांगे। कदों दे इत्थे खड़े होए ने, कदों दा इह प्रोग्राम है, कदों तक चलूगा? नवदीप पहलां तां वाहिगुरू जी का खालसा वाहिगुरू जी की फतेह। सत श्री अकाल जी सारिआं नूं। नवदीप कदों कदे खड़े हो, कदों क तक प्रोग्राम चलना? असीं आ गए जी 8:30 बजे आ गए सी इत्थे। इहनां दा प्रोग्राम सीगा 10 बजे दा। उन्होंने बैरीगेटिंग सारा, तुसीं वी पैदल आए होणे जिथों भी आए है ना, ते सारा अंबाला तकरीबन बंद करिआ होइआ भी हाँ इहनां दा प्रोग्राम है पंचायत भवन दे अंदर। ते आ गए असीं 9 बजे, 10 बजे इकट्ठे हो गए सारे। फिर असीं उतों बैरीगेट तोड़े जिहड़े अगे लाए हुए सी इहनां ने, बैरीगेट तोड़ के झड़प झुड़प जिही माड़ा लाठी चार्ज होया सीगा। ते बस फिर उत्थे सवेर दे इत्थे ही खड़े हाँ, भी करिआ होइआ चैलेंज खुल्ला भी हाँ भी आ के दिखावे पंचायत भवन च प्रोग्राम करके दिखावे। नवदीप, दिल्ली दे विच भी किसान बैठे ने, इधर भी विरोध हो रहा, पर पंजाब दी जे गल करिए तां पंजाब दे विच वख वख पार्टियां दीआं रैलियां हो रहीआं ने, कदे कोई शामिल हो जांदा, कदे किसे नूं बाहर कर दिंदे ने, इदां दीआं गल्लां चल रहीआं ने पंजाब दे विच। फिर इहदा इहदा मतलब हरियाणा इक नंबर ते आ गिआ उस चीज़ च? नहीं, चलो हैगे सीगे, तां चलदा रहिंदा है, तां परमात्मा दा है, कोई उपर कोई थल्ले है ना, बाकी सारे इकट्ठे ने, हरियाणा भी इकट्ठा है, पंजाब वाले पंजाब भी इकट्ठे, सारा भाईचारा इकट्ठा है। कोई जुत्ते वापस नहीं जान देंगे पंजाब वालों को बिना हारे, सारा हरियाणा पूरे डट के खड़ा, पूरे सिर धड़ दी निभाएगा हरियाणा, पंजाब भी नाल है, जीते बिना जीते घर वापस नहीं जाऊंगे। हाँ, ये जरूर कह सकते हैं कि जेडे पार्टियां पूर्टियां वाले झोले हले भी चक्के हुए ने ना, भी वह देखो हाँ, जेडे 513 बंदे शहीद हो गए ना, उन्हां वल देखो, उन्हां दे परिवारां वल देखो, किसे वास्ते शहीद नहीं होए सीगे, वो थोड़े किसानी अंदोलन वास्ते शहीद होए ने, इस किसानी अंदोलन नूं अपने आने वाले फ्यूचर नूं बचाण वास्ते शहीद होए ने। 40 बंदे तो इहो जिहे ने जिन्हां ने अपने आप आत्महत्या की है, ठीक है। संत सीगे जिहड़े राम सिंह सिंगड़ा जी है ना, उन्हां दे कोल की नहीं सीगा, सब कुछ सीगा उन्हां कोल, एड्डी लग्जरी लाइफ सी उन्हां दी है ना, पर उन्होंने एक दिन बैठे सी आ के उत्थे अपना झुंगी जी है ना, अगले दिन गोली मार ली सी अपने भी। उन्होंने बारे तो सोचो तुम अच्छे ठा के झोले फिर उन्होंने अकालिया के कांग्रेसियों के लगे हुए है ना, यह तो गलत गल है, फिर तो कौम नाल धोखा है ना, तो हले भी तुम नहीं समझ सकते, फिर नहीं बच सकता। फिर तुम सोचते हो पंजाब सिमर जाऊगा कल नूं, ठीक है, पंजाब के हालात वधिया हो जाएंगे, तुम सोचते हो पंजाब नूं हक मिलेंगे, या फिर तो भी भुल जाओ फिर, ठीक है जी, हले भी इन्होंने झोले नहीं चकन। हूँ तो इन्नी कम उम्मीद असी भी करते हैं पंजाब तो भी, देखो जिन्ना तेज़ अंदोलन हैगा इस टाइम है ना, जिन्ना मतलब पीक के अंदोलन है भी, जिम्मे इलैक्शन भी नेड़े ने, उन्होंने तो अपना सिस्टम होना जी, अपने बच्चे अगे आने चाहिए ने, अपना एक जेड़ा पंजाब के बारे अच्छी सोच रखते हैं उन्होंने एक फ्रंट तैयार होना चाहिए सी भी। हाँ, ताकि हूँ तो मौका है, इस तो बाद दसो कि मौका आऊगा, ठीक है ना, जो हूँ भी चूगे फिर सारी उम्र बस फिर पछतावा ही करोगे। नवदीप, कौन कौन आ रहा इतने, किड़े मंत्री ने, कि कृषि मंत्री का पता लगे भी वो आ रहे हैं, होर कौन कौन आ रहा है? ठीक है, अपने वाला होना MLA होना, MP होना, जो सासीम गोयल रतन लाल कटारिया ने, जेडे है ना एक कृषि मंत्री है अपना, सिक्ख्या मंत्री है अपना कवरपाल गुजर है ना, 2 साल तो हो गए स्कूल बंद पे ने, इतने की करना रहा है ना, शिक्षा मंत्री है ना, पता उ पैसे पूसे दस आते हैं भी हाँ भी तू इन्ने खा ली, टीचर जेड़े हो गए ने विभाग विभूग वाले मिल मुल आ रहा होना भी मेरे इन्ने के रख दौ, हाँ हिस्सा हुस्सा लेने आते हैं, क्योंकि स्कूल तो है नहीं, तो किसी के दसोगे भी हाँ की करना है अगर शिक्षा वास्ते, स्कूल तो बंद पे ने, नाश्ता मारता सारा BJP ने, ठीक है, बच्चों की पढ़ाई का देख लियो, होर सारी चीज़ में देख लियो, तुम देखिए करोना के अंदर की हाल हो अस्पतालों का है ना, किन्ने महंगे महंगे सिलेंडर दिते ने, तो बुरा हाल हो पाया, देश बेरोजगार है सारे सारे, ठीक है, एक बस खत्म ही हैगा एक किस्म का देश, बस आजाद कराने के लगे हुए अपने अपना हिस्सा पा के थोड़े थोड़े सारे सारे एक दिन जरूर जीतेंगे, आजाद भी करावे देश में, एक वधिया फ्यूचर लैके आवेंगे अपने वास्ते। सो किसी शायर ने लिखा गया कि जदों तख्त ते बैठा हाकम बोला हो जाए फिर लोग ना बोलन, हथ फड़िया तलवारां बोलदियां। सो ये तस्वीरां ने तुहानू ये दिखा रहे हैं, इत्थे लोगों का जिहड़ा गुस्सा गा वह सरकार के विरुद्ध दे विच उभर के सामने आ रहा, तुहानू ये तस्वीरां ने अंबाले दीआं तस्वीरां ने, अंबाले दे विच तुसीं देख सकदे हो किसान एक पासे दिल्ली दीआं बरूहां ते बैठे ने, ते दूजे पासे जगह जगह ते BJP दे जे मंत्री आउंदे ने तां उहनां दा घराओ कीता जा रहा गा। सो गलबात करांगे इत्थे किसान होर भी साडे नाल मौजूद ने, तुहानू पहलां तस्वीरां दिखा दईए, इत्थे पक्का धरना लगा के बैठ गए ने, कदों तक इह धरना चलना गा वह भी नवदीप ने दस दिता कि शाम तक, जदों तक साडा इह प्रोटोकाल आ उदों तक असीं धरना चलावांगे। तो गलबात करदे आं बई जी, कदों तक इह धरना जिहड़ा उह चलूगा, तो कदों कदों क तक भी देख दोगे हल हो जूगा? हल तां असीं तां 2024 नूं कहता, 2024 तक दिल्ली बैठे हाँ, दिल्ली बैठे रहांगे, इतना तक सरकार
तीनों काले कानून वापस नहीं और MSP गारंटी कानून मेरे किसानों की जो मंगा है और नहीं देंगे हैं। ये तो वह धरने वाला सवाल जो धरना चल रहा है, जय कहाँ यहाँ वाली बात जो ये शिक्षा मंत्री आ रहे या इतना तक इन दो गेटा का जंदे नहीं लगते, यो सारा प्रशासन अपने घर नहीं सौंधा जाएगा, अंदर के जंदे लगते हैं, हम यहाँ से नहीं जंदे हैं और यहीं कहीं बिठाए खेलना है, जद न यहाँ से चले जाएंगे हम भी चले जाएंगे, पर यहाँ अगर किसी ने चोरी छुपे प्रोग्राम करने की कोशिश करी तो ओ हानि हो या लाभ हो कुदरती मनु पता लग जा किसान वालों, पर उसकी जिम्मेवारी प्रशासन की होगी, मारी नहीं है। ਉਹਨਾਂ ਦੇ ਵਿੱਚ ਆਏਗਾ ਬੈਰੀਗੇਟ ਲੱਗੇ ਸੀਗੇ, ਲਾਠੀ ਚਾਰਜ ਵੀ ਹੋਇਆ ਕਿਸਾਨਾਂ ਦੇ ਉੱਪਰ, ਉਹਨਾਂ ਨੇ ਮਾਰਿਆ। ਇਹ ਦੇਖੋ ਮੇਰੀ ਉਂਗਲੀ ਵੀ ਚੋਟ ਲੱਗੀ ਹੈ ਇਸਕੇ ਉੱਪਰ, ਤੋ ਰਜਿੰਦਰ ਦਿਖਾ ਦੇ ਜਿਹੜੀ ਚੋਟ ਲੱਗੀ ਹੈ ਨਾ। ਹਾਂ ਇਹ ਚੋਟ ਮਾਰੀ ਇਹਨੇ, ਯਹਾਂ ਵੀ ਇਹ ਦੇਖੋ ਯਹਾਂ ਵੀ ਇਨਸਾਨ ਪੜਿਆ ਹੋਇਆ ਆ, ਜਦ ਆਪਾਂ ਬੈਰੀਗੇਟ ਖੋਲ ਰਹੇ ਤੇ ਇਹਨੇ ਆਪਣੀ ਕਾਰਵਾਈ ਕਰੀ, ਪਰ ਮੈਂ ਪਹਿਲਾਂ ਅੱਜ ਕਾ ਨਹੀਂ ਮੈਂ ਬਹੁਤ ਪਹਿਲਾਂ ਕਾ ਕਹਿ ਰੱਖਿਆ ਆ ਕਿ ਹਮ ਲਾਠੀ ਖਾਵਾਂਗੇ ਗੋਲੀ ਵੀ ਖਾਵਾਂਗੇ पर हम किसी का मारेंगे नहीं है। हमने दोनों हाथ ऊपर खड़े कर दिए थे पुलिस के सामने भी, थानू जितना मारना मार लो, पर विरोध इसी तरह होगा। जौन सी 200 मीटर वाली दूरी थी ना, बीच कहा था भी 200 मीटर दूर से विरोध करना है, 200 मीटर दूर से नहीं सिर्फ 2 मीटर दूर से विरोध होगा। वो तो पहला प्रधान जी ने मानू गुरनाम सिंह जी ने कहा था कि थोड़ा सा दूर रहेगा, करांगे दूर रह का ही विरोध, पर जे न्यू कहा भी ना ना मानू कोई दिखा ना हम ही नू दिखा, ऐसा कुछ नहीं है। जो भी सामने आवेगा चाहे वह मंत्री है चाहे वह MLA आ, इतना तक मेरे किसानों की मंगा पूरी नहीं होंगी, ये विरोध इसी तरह जारी रहेगा। नौजवान भी पहुंचे होने, तुम पहले तस्वीर दिखा दिए इतने जो मौके दरकार अंदर इन्हों के अपने खरीदे हुए किसान बैठे हुए हैं जेडे कह रहे हैं कि ये कानून बहुत चंगे ने, यह कानून सानू नहीं उचाई दे, ये तिने कानून रद्द नहीं होंगे, असं उन्हें तक इतें ही रहेंगे। ये साढ़े ना बहुत धक्का कर रहे हैं, कदे गुरुद्वारा साहब में ताला ला रहे हैं, उत्थे पार्किंग से शीशगंज साहब दिल्ली च भी इन्होंने पार्किंग फीस कर दी है 20,000 रुपया, किसी भी व्हीकल का 20,000 रुपये जुर्माना नहीं होंगे। उत्थे कथावाचक जाएंगे, संगत जाएगी, किवें जाएगी उत्थे तुसीं दसो। ये गौरमेंट ने हद कर दी है, जे सिख कुछ बोलते अतवाद वखवाद दसते हैं, ਕਿੰਨੀਆਂ ਕੁਰਬਾਨੀਆਂ ਸਾਡੇ ਸਿੱਖਾਂ ਭਰਾਵਾਂ ਦੀਆਂ ਨੇ ਇੱਥੇ, ਅੱਜ ਵੀ ਆਈ, ਸਾਨੂੰ ਕਾਨੂੰਨ ਨਹੀਂ ਚਾਹੀਦੇ, ਕਿਉਂ ਸਾਡੇ ਮੱਥੇ 'ਤੇ ਥੋਪੇ ਜਾ ਰਹੇ ਨੇ ਇਹ ਕਾਨੂੰਨ। ਬਸ ਸਾਡੀ ਇਹੀ ਮੰਗ ਹੈ, ਤਿੰਨੇ ਕਾਲੇ ਕਾਨੂੰਨ ਰੱਦ ਕੀਤੇ ਜਾਣ ਅਤੇ ਅਸੀਂ ਆਪਣੇ ਘਰਾਂ ਨੂੰ ਜਾਵਾਂਗੇ, ਨਹੀਂ ਤਾਂ ਦਿੱਲੀ ਵੀ ਬੈਠੇ ਹੋਏ ਹਾਂ, ਇੱਥੇ ਵੀ ਬੈਠੇ ਰਹਾਂਗੇ। ਵਿਰੋਧ BJP ਦਾ ਕਰ ਰਹੇ ਹੋ, ਇੱਕ ਪਾਸੇ ਕਹਿ ਰਹੇ ਹੋ ਕਿ ਗੁਰਦੁਆਰਾ ਸਾਹਿਬ ਦੇ ਵਿੱਚ 20,000 ਰੁਪਇਆ ਉਹਨਾਂ ਨੇ ਪਾਰਕਿੰਗ ਦੀ ਫੀਸ ਕਰਤੀ ਆ, ਉੱਥੇ ਤਾਂ ਆਖਰ ਸਿੱਖ ਹੀ ਬੈਠੇ ਆ ਨਾ, ਜਿੱਥੇ ਗੁਰਦੁਆਰਿਆਂ ਦੇ ਵਿੱਚ 20,000 ਰੁਪਇਆ। ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ, ਇਸ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਨੇ ਦਿੱਲੀ ਸ਼ੀਸ਼ਗੰਜ ਸਾਹਿਬ इस देश वास्ते इस समाज वास्ते शहादत दी है, उन्होंने उत्थे नतमस्तक हो के 400 साल शहीदी दिवस मनाने वास्ते उत्थे कोई लाइब्रेरी बनाते गुरु तेग बहादुर पातशाह के नाते जां कोई होर वड्डी चीज़ बनाते, इन्होंने उल्टा उन्हें बनाने की बजाय उत्थे जाण दे राह ही बंद कर दिते ने। ये मौके दे हुकूमत ने राजे शीह मुकदम कुत्ते बैठे जाए जगैन सुते, गुरबाणी का फरमान है। इन्होंने ये मौके दे अज दे औरंगजेब ने, कोई ये औरंगजेब मरे नहीं है, अज भी इत्थे जिंदे हैं। ये बस यही यही सरकार नूं अपील है कि ये तिने कानून रद्द किए जाण। सो हाँ जी, बैरीकेड लाए हुए सी, एंबूलेंस रोकी है, उस एंबूलेंस नूं किसानां ने राह धक्के नाल दवाया, इन्होंने इहो जी कंटीली तार लाई हुई है जिहड़ी असी अपने खेतों की राखे लई पशुआं लई वी लांदे, वह कंटीली तार इन्होंने किसानां लई लाई हुई सी। उस तार च इक कोई बेटी सी किसी की, मेरे ख्याल पत्रकार कुड़ी बेचारी, ਉਹਦੀ ਪਿੱਛੇ ਸਾਰੀ ਢੂਹੀ ਫੱਟ ਗਈ, ਉਹਦੇ ਨੁਕਸਾਨ ਬਹੁਤ ਹੋ ਗਿਆ ਕੁੜੀ ਦਾ, ਉਸ ਉਹਨੂੰ ਫਿਰ ਹੋਸਪਿਟਲ ਛੱਡ ਕੇ ਆਏ। ਸੋ ਇਹ ਸਾਰਿਆਂ ਨੂੰ ਮੇਰੀ ਅਰਦਾਸ ਹੀ ਕਹਿ ਸਕਦਾ ਮੈਂ ਕਿ ਸਾਡਾ ਵਿਰੋਧ ਕਾਇਮ ਰਹੇਗਾ, ਨੋ ਪ੍ਰੋਬਲਮ, ਕੁਛ ਇਸ ਤਰ੍ਹਾਂ ਦਾ ਕਰੋ ਕਿ ਦੇਖਣ ਨੂੰ ਲੱਗੇ ਚੰਗਾ ਲੱਗੇ, ਨੁਕਸਾਨ ਨਾ ਕਰੋ ਕਿਸੇ ਦਾ ਵੀ। ਕੌਣ ਕਰ ਰਿਹਾ? ਪ੍ਰਸ਼ਾਸਨ ਕਰ ਰਿਹਾ। ਹੁਣ ਉੱਥੇ ਬੈਰੀਕੇਡ ਲਾਤਾ, ਐਂਬੂਲੈਂਸਾਂ ਰੁਕ ਗਈਆਂ, ਸਾਰਾ ਜਿਹੜਾ ਟ੍ਰੈਫਿਕ ਸੀ ਤੁਸੀਂ ਦੇਖ ਰਹੇ ਹੋ, ਸਾਰੇ ਪੈਦਲ ਜਾ ਰਹੇ ਨੇ। ਅਸੀਂ ਕੋਈ ਖਾਤਾ ਨਹੀਂ ਲਾਵਾਂਗੇ ਕਿਸੇ ਨੂੰ, ਕਾਲਾ ਝੰਡਾ ਦਿਖਾਉਣਾ ਇਹ 'ਚ ਕਿਹੜਾ ਬਰੂਚ ਛੁਪਿਆ? ਸਾਨੂੰ ਸ਼ਾਂਤੀਪੂਰਵਕ ਵਿਰੋਧ ਵੀ ਨਹੀਂ ਕਰਨ ਦਿੰਦੇ ਯਾਰ, ਹੱਦ ਹੈ ਯਾਰ, ਹੈ ਕਿਸੇ ਨੂੰ ਸ਼ਰਮ ਹੀ ਨਹੀਂ ਮਾੜੀ ਮੋਟੀ, ਕਿਹੜੇ ਕਿਸਾਨ ਨੇ ਕਿਹਦੇ ਇੱਟ ਮਾਰੀ ਹੈ, ਇਹਨਾਂ ਦੀ ਅੱਖਾਂ ਫੁੱਟੀਆਂ ਨੇ, ਆਮ ਪਬਲਿਕ ਤੰਗ ਹੋ ਰਹੀ ਹੈ। ਜੇ ਸਰਕਾਰ ਸੋਚਦੀ ਹੋਵੇ ਨਾ, ਲੋਕਾਂ ਦਿਲਾਂ 'ਚ ਜਗ੍ਹਾ ਬਣਾਏਗੀ, ਜਗ੍ਹਾ ਨਹੀਂ ਬਣਦੀ, ਲੋਕਾਂ ਦੇ ਦਿਲਾਂ 'ਚ ਨਫ਼ਰਤ ਪੈਦਾ ਹੋ ਰਹੀ ਹੈ BJP ਦੇ ਪ੍ਰਤੀ। ਇਹ ਨਫ਼ਰਤ ਜਦੋਂ ਫੁੱਟੇਗੀ ਨਾ,
जिहड़ा हाल बंगाल च होया उस तों भी थले सुट्टांगे इहनूं। इह गल मेरी कन्न खोल के सुण लवे सरकार। किसान एकता जिंदाबाद, किसान एकता जिंदाबाद, बीजेपी सरकार मुर्दाबाद, बीजेपी सरकार मुर्दाबाद। सो तुसीं सुणी लिया ए नारे भी लग रहे ने इत्थे, किसान मजदूर एकता जिंदाबाद दे नारे ने, सरकार बीजेपी सरकार मुर्दाबाद दे नारे लगाए ने। सो ये तुहानूं तस्वीरां दिखा दिंदे आ पहलां दा, इत्थे पुलिस प्रशासन पहुंचा होया, हरियाणे दा जिहड़ा पुलिस प्रशासन आ ਉਹ ਖੜਾ ਹੋਇਆ ਗਾ। ਮੈਨੂੰ ਲੱਗਦਾ ਵੀ ਸਾਰੇ ਹਰਿਆਣੇ ਦਾ ਪੁਲਿਸ ਪ੍ਰਸ਼ਾਸਨ ਇੱਥੇ ਅੰਬਾਲੇ ਦੇ ਵਿੱਚ ਹੀ ਖੜਾ ਹੋਇਆ ਗਾ। ਤੁਹਾਨੂੰ ਇਹ ਤਸਵੀਰਾਂ ਨੇ ਜਿਹੜੀਆਂ ਦਿਖਾ ਦਿੰਦੇ ਹਾਂ, ਇੱਧਰਲੇ ਪਾਸੇ ਨਿਗਾਹ ਮਾਰ ਦਿੰਦਾ, ਇੱਧਰ ਵੀ ਪੁਲਿਸ ਦੀਆਂ ਬੱਸਾਂ ਖੜੀਆਂ ਨੇ, ਅਤੇ ਇੱਧਰ ਪਿਛਲੀ ਸਾਈਡ ਨਿਗਾਹ ਮਾਰ ਦਿੰਦਾ, ਵੱਡੇ ਵੱਡੇ ਬੈਰੀਗੇਟ ਲੱਗੇ ਹੋਏ ਨੇ, ਕੰਡੀਲੀ ਤਾਰ ਲੱਗੀ ਹੋਈ ਆ, ਉਹ ਤਾਰ ਲੱਗੀ ਹੋਈ ਆ ਜਿਹੜੀ ਤਾਰ ਦੇ ਉੱਪਰ ਕਈ ਸਟੇਟਾਂ ਦੇ ਵਿੱਚ ਪਾਬੰਦੀ ਆ, ਜਿਹੜੀ ਤਾਰ ਦੇ ਉੱਪਰ ਕਈ ਸਟੇਟਾਂ ਦੇ ਵਿੱਚ ਪਾਬੰਦੀ ਆ, ਉਹ ਤਾਰ ਇੱਥੇ ਅੰਬਾਲੇ ਦੇ ਵਿੱਚ ਅੱਜ ਲਗਾਈ ਹੋਈ ਆ, ਅੰਬਾਲੇ ਸ਼ਹਿਰ ਦੇ ਵਿੱਚ ਲਗਾਈ ਹੋਈ ਆ। ਸੋ ਤੁਹਾਨੂੰ ਇਹ ਤਸਵੀਰਾਂ ਨੇ, ਜਿਹੜਾ ਇਹ ਪੂਰੇ ਦਾ ਪੂਰਾ ਜਿਹੜਾ ਰੋਡ ਆ ਇਹ ਬਲੌਕ ਕਰਿਆ ਹੋਇਆ ਗਾ। ਕਿਸਾਨ ਕਹਿੰਦੇ ਅਸੀਂ ਆਪਣਾ ਜਿਹੜਾ ਸ਼ਾਂਤੀਪੂਰਵਕ ਢੰਗ ਦੇ ਨਾਲ ਪ੍ਰੋਟੈਸਟ ਕਰਾਂਗੇ, ਅਸੀਂ ਵਿਰੋਧ ਕਰਾਂਗੇ, ਪਰ ਜੇ ਗੱਲ ਕਰੀਏ ਤਾਂ ਇੱਥੇ ਜਿਹੜਾ ਰਾਹਗੀਰਾਂ ਨੂੰ ਰੋਕਿਆ ਜਾ ਰਿਹਾ, ਉਹ ਬੈਰੀਗੇਟਿੰਗ ਲਗਾ ਕੇ ਰੋਕਿਆ ਜਾ ਰਿਹਾ। ਤੁਹਾਨੂੰ ਇੱਕ ਤਸਵੀਰਾਂ ਦਿਖਾ ਰਹੇ ਹਾਂ, ਪੈਦਲ ਚੱਲ ਰਹੇ ਨੇ, ਕੋਈ ਵੀ ਇੱਥੇ ਸਾਧਨ ਨਹੀਂ ਆ ਰਿਹਾ ਇੱਧਰ ਨੂੰ। ਗੱਲਬਾਤ ਕਰਦੇ ਹਾਂ ਬਾਈ ਮਯੂਰ ਨੇ, ਤੇ ਵੀਰ ਕੀ ਲੱਗਦਾ ਗਾ ਅੱਜ? ਬਾਈ ਜੀ, ਅੱਜ ਆਪਾਂ ਆਏ ਸੀਗੇ ਅਤੇ ਆਪਾਂ ਪਹਿਲਾਂ ਹੀ ਘੋਸ਼ਣਾ ਕਰ ਚੁੱਕੇ, ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਪਹਿਲਾਂ ਦੀ ਘੋਸ਼ਣਾ ਹੈ, ਅਤੇ ਹਰਿਆਣੇ ਦੇ ਵਿੱਚ ਤਾਂ ਪਹਿਲੇ ਦਿਨ ਤੋਂ ਹੀ ਵਿਰੋਧ ਸੀਗਾ ਜਿਹੜਾ MLA ਦਾ, ਮੰਤਰੀ ਦਾ, ਅਤੇ ਜਿੰਨੇ ਵੀ BJP ਦੇ ਪਦਾਧਿਕਾਰੀ ਨੇ ਉਹਨਾਂ ਦਾ ਸਾਰਿਆਂ ਦਾ ਵਿਰੋਧ ਕਰਨ। ਅੱਜ ਕੰਵਰਪਾਲ ਗੁੱਜਰ ਨੇ ਇੱਥੇ, ਸਿੱਖਿਆ ਮੰਤਰੀ ਨੇ ਆਉਣਾ ਸੀਗਾ ਪੰਚਾਇਤ ਭਵਨ ਦੇ ਵਿੱਚ, ਅਤੇ ਅਸੀਂ ਉਹਨੂੰ ਕਿਹਾ ਵੀ ਸਕੂਲਾਂ ਦੇ ਵਿੱਚ ਜਾਣਾ ਚਾਹੀਦਾ, ਇੱਥੇ ਕੀ ਕਰਨ ਆਉਣਾ, ਅਤੇ ਅਸੀਂ ਪਹਿਲਾਂ ਹੀ ਉਹਨਾਂ ਤੋਂ ਪਹਿਲਾਂ ਪਹੁੰਚ ਗਏ ਅਤੇ ਸਾਰੇ ਵੀਰਾਂ ਨੇ ਆ ਕੇ ਵਿਰੋਧ ਕਰਤਾ। ਹੁਣ ਤੱਕ ਅੱਗੇ ਦੀ ਕਾਰਵਾਈ ਹੋਊਗੀ, ਜਿੱਦਾਂ ਪਤਾ ਲੱਗਿਆ ਕਿ ਕਹਿੰਦੇ 4 ਵਜੇ ਆਊਗਾ, ਚਾਹੇ ਉਹ ਰਾਤ ਦੇ 4 ਵਜੇ ਤੱਕ ਆਏ, ਅਸੀਂ ਇੱਥੇ ਬੈਠੇ ਹਾਂ ਅਤੇ ਡਟੇ ਹੋਏ ਹਾਂ। ਕੱਲ੍ਹ ਵੀ ਪੰਚਕੂਲੇ ਦੇ ਵਿੱਚ ਕਾਫ਼ੀ ਹਫੜਾ ਦਫੜੀ ਮੱਚੀ ਆ, ਕੱਲ੍ਹ ਵੀ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀਗਾ ਕਿਸੇ ਲੀਡਰ ਦਾ, ਅਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ, ਦੇਰ ਰਾਤ ਛੱਡਿਆ ਗਿਆ ਥਾਣੇ ਦੇ ਵਿੱਚੋਂ। ਢਿੱਲੋਂ ਸਾਹਿਬ, ਕੱਲ੍ਹ ਵੀ ਖੱਟਰ ਦਾ ਹੈਲੀਕਾਪਟਰ ਉੱਤਰ ਨਹੀਂ ਦਿੱਤਾ ਹਰਿਆਣੇ ਵਾਲਿਆਂ ਨੇ, ਕੱਲ੍ਹ ਮੋਰਨੀ ਦੇ ਵਿੱਚ ਉਹ ਪੈਰਾਪੂਰਾ ਗਲਾਈਡਿੰਗ ਸ਼ੁਰੂ ਕਰ ਰਹੇ ਸੀਗੇ ਅਤੇ ਉਹਦੀ ਪੈਰਾਗਲਾਈਡਿੰਗ ਹੋਣ ਨਹੀਂ ਦਿੱਤੀ, ਅਤੇ ਉੱਥੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ ਅਤੇ ਸਾਡੇ ਤਕਰੀਬਨ 100 ਦੇ ਕਰੀਬ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਸੀਗਾ, ਅਤੇ ਰਾਤ ਨੂੰ ਅਸੀਂ ਉੱਥੇ ਡਟ ਕੇ, ਮੈਂ ਰਵਦੀਪ ਬਾਈ ਅਤੇ ਸਾਰਾ ਹੀ ਸਾਡੀ ਅੰਬਾਲੇ ਵਾਲੀ ਟੀਮ, ਸਾਡੀ ਕਰਨਾਲ ਤੋਂ ਸਾਰੀ ਟੀਮ, ਸਾਡੀ ਇਕੱਠੀ ਹੋ ਕੇ ਇੱਕਦਮ ਉੱਥੇ ਪਹੁੰਚ ਗਈ ਸੀਗੀ, ਅਤੇ ਤਕਰੀਬਨ 1000 ਕਿਸਾਨ ਉੱਥੇ ਰਾਤ ਨੂੰ ਇਕੱਠੇ ਹੋ ਗਏ, ਅਤੇ 8:30 ਉਹਨਾਂ ਨੇ ਫਿਰ ਉਹਨਾਂ ਨੂੰ ਛੱਡਤਾ ਸੀ। ਪਰ ਗੱਲ ਕੀ ਹੈ ਨਾ ਵੀਰ ਜੀ, ਇੱਕ ਗੱਲ ਹੈ ਜਿਹੜੀ ਆਪਾਂ ਕਹਿਣਾ ਚਾਹੁੰਦੇ ਹਾਂ ਯਾਰ, ਸਾਡੀ ਨਾ ਇਹ ਲੜਾਈ ਯਾਰ ਸਰਕਾਰ ਨਾਲ ਆ, ਇਹ ਜਿਹੜੇ ਪੁਲਿਸ ਦੇ ਵਿੱਚ ਜਵਾਨ ਨੇ ਨਾ, ਜਵਾਨ ਅਤੇ ਕਿਸਾਨ ਨਾ ਇੱਕੇ ਘਰ ਤੋਂ ਨੇ, ਇਹਨਾਂ ਦੇ ਨਾਲ ਯਾਰ ਸਾਡੀ ਕੋਈ ਲੜਾਈ ਨਹੀਂ, ਅਤੇ ਜਿਹੜੇ ਇਹਨੂੰ ਸਪੋਰਟ ਕਰਦੇ ਨੇ BJP ਨੂੰ, ਅਸੀਂ ਤਾਂ ਅੱਜ ਇਹਨਾਂ ਨੂੰ ਕਹਿਤਾ ਵੀ ਤੁਸੀਂ ਯਾਰ ਇੱਕ ਵਾਰ ਟਾਈਮ ਹੀ ਬੰਨ੍ਹ ਲਓ, ਅਤੇ ਇਹ ਕਦੇ ਸਾਨੂੰ ਆਤੰਕਵਾਦੀ ਕਹਿ ਦਿੰਦੇ ਨੇ, ਕਦੇ ਸਾਨੂੰ ਕੁਛ ਕਹਿੰਦੇ ਨੇ, ਕਦੇ ਖਾਲਿਸਤਾਨੀ ਕਹਿ ਦਿੰਦੇ, ਕਦੇ ਨਕਸਲਿਸਟ, ਕਦੇ ਲੈਫਟਿਸਟ, ਪਤਾ ਨਹੀਂ ਕੀ ਬੋਲੀ ਜਾਂਦੇ ਨੇ। ਅਸੀਂ ਇਹਨਾਂ ਨੂੰ ਕਹਿਤਾ ਵੀ ਤੁਹਾਨੂੰ ਕਿੰਨਾ ਸੁਨਹਿਰੀ ਮੌਕਾ ਮਿਲਿਆ ਹੋਇਆ, ਅੱਜ ਕੱਲ੍ਹੇ ਅੰਬਾਲੇ ਦਾ 1000 ਦੇ ਕਰੀਬ ਜਿਹੜਾ ਤੁਸੀਂ ਆਤੰਕਵਾਦੀ ਕਹਿੰਦੇ ਹੋ, ਇਕੱਠੇ ਹੋਏ ਸਾਨੂੰ ਸਾਰਿਆਂ ਨੂੰ ਗੋਲੀ ਮਾਰ ਦਿਓ, ਫੈਸਲਾ ਨਿਬੇੜ ਲਓ। ਅਤੇ ਆਪਣੀ ਸਰਕਾਰ ਦੇ ਨਾਲ ਲੜਾਈ ਹੈ ਇਹ, ਪੁਲਿਸ ਨੂੰ ਹਟਾਉਣ ਵਿਚਕਾਰ ਦੀ, ਸਾਡੇ ਨਾਲ ਗੱਲ ਕਰਨ, ਗੱਲ ਕਰਕੇ ਅਸੀਂ ਕਲੀਅਰ ਕਰ ਦੇਣਾ, ਜੇ ਗੱਲ ਨਹੀਂ ਕਰ ਰਹੇ ਤਾਂ ਆਹਮਣੇ ਸਾਹਮਣੇ ਦੀ ਕਰ ਲੈਣ। ਇਹ ਟਕਰਾਓ ਦੀ ਸਥਿਤੀ ਯਾਰ, ਜਿੱਦਾਂ ਬਾਰਡਰਾਂ ਦੇ ਉੱਪਰ ਵੈਰੀਗੇਸ਼ਨ ਲੱਗੀ ਹੁੰਦੀ ਹੈ, ਆ ਸੀਜ਼ਨ ਦਾ ਸਮਾਂ ਯਾਰ, ਸਾਰੇ ਲੋਕ ਜੀਰੀ ਲਾ ਰਹੇ ਨੇ ਆਪਦੀ, ਹੈ ਆਪਾਂ ਕੰਮਾਂ 'ਤੇ ਬਿਜ਼ੀ ਹਾਂ, ਫਿਰ ਵੀ ਆਪਾਂ ਆਪਣਾ ਕੰਮ ਕਾਰ ਛੱਡ ਕੇ ਦਿੱਲੀ ਬਾਰਡਰਾਂ 'ਤੇ ਵੀ ਡਿਊਟੀ ਦੇ ਰਹੇ ਹਾਂ, ਇੱਥੇ ਵੀ ਬੈਠੇ ਹਾਂ, ਹੁਣ ਸਾਰਾ ਟੋਟਲ ਲੋਕਲ ਮੀਡੀਆ ਜਿਹੜੇ ਤੁਹਾਡੇ ਵਰਗੇ ਵੀਰ ਨੇ ਉਹ ਸਾਡੇ ਨਾਲ ਹੈ, ਤੁਸੀਂ ਦੇਖਿਆ ਕੋਈ ਨੈਸ਼ਨਲ ਮੀਡੀਆ ਤੋਂ ਆਇਆ ਇੱਥੇ? ਇਹੀ ਗੱਲ ਹੈ ਯਾਰ, ਲੋਕਤੰਤਰ ਰਹਿ ਗਿਆ ਕਿੱਥੇ, ਡੈਮੋਕ੍ਰੇਸੀ ਕੀ ਚੀਜ਼ ਹੁੰਦੀ ਹੈ, ਕਿ ਡੈਮੋਕ੍ਰੇਸੀ ਹੈਗੀ ਇੱਥੇ? ਪਰ ਇਸ ਅੰਦੋਲਨ ਦੇ ਬਾਬਤ ਇੱਕ ਗੱਲ ਹੈਗੀ ਕਿ ਭਾਈਚਾਰਾ ਬਹੁਤ ਇਕੱਠਾ ਹੋਇਆ ਯਾਰ, ਸਾਡੇ 'ਚ ਏਕਾ ਹੋ ਗਿਆ ਬਹੁਤ, ਇਹ ਬਹੁਤ ਵੱਡੀ ਗੱਲ ਹੈ। ਪੰਜਾਬ ਅਤੇ ਹਰਿਆਣਾ ਫਿਰ ਇੱਕ ਹੋ ਗਏ, ਪੰਜਾਬ ਹਰਿਆਣਾ ਦਾ, ਹੁਣ ਤਾਂ ਅਸੀਂ ਤਾਂ ਤੁਸੀਂ ਕਹਿੰਦੇ ਹੋ ਪੰਜਾਬ ਹਰਿਆਣਾ ਦਾ, ਅਸੀਂ ਤਾਂ ਸਾਂਝਾ ਪੰਜਾਬ ਕਹਿੰਦੇ ਹਾਂ ਬਾਈ, ਸਾਂਝਾ ਪੰਜਾਬ ਹੈ ਸਾਡਾ, ਅਸੀਂ ਤਾਂ ਇਹੀ ਗੱਲ ਕਹਿੰਦੇ ਆਏ ਹਾਂ ਭਾਅ ਜੀ, ਪੰਜਾਬ ਸਾਡਾ ਵੱਡਾ ਭਰਾ ਸੀ, ਉਹਦੇ ਨਾਲ ਤੁਸੀਂ ਸਿੱਖਿਆ ਹੈ, ਜੇ ਉਹ ਕਿਤੇ ਨਾਲ ਨਾ ਖੜਦੇ ਨਾ ਤਾਂ ਏਡਾ ਵੱਡਾ ਅੰਦੋਲਨ ਨਹੀਂ ਹੋਣਾ ਸੀਗਾ। ਪਰ ਹੁਣ ਪੂਰਾ ਸਮੁੱਚਾ ਭਾਰਤ, ਸਮੁੱਚੀ ਕਿਸਾਨੀ, ਜਾਗੇ ਹੋਏ ਲੋਕ, ਚਾਹੇ ਉੱਤਰਾਖੰਡ ਤੋਂ ਆਏ ਨੇ, ਚਾਹੇ UP ਤੋਂ ਪਲੀਆ ਤੋਂ ਆਏ, ਚਾਹੇ ਰਾਜਸਥਾਨ ਗੰਗਾਨਗਰ ਵੀਰ ਜੀ, ਉੱਧਰ ਗਵਾਲੀਅਰ ਤੋਂ, ਮੱਧ ਪ੍ਰਦੇਸ਼ ਤੋਂ, ਹੁਣ ਤਾਂ ਤੁਸੀਂ ਦੇਖ ਹੀ ਚੁੱਕੇ ਕਿ ਬੰਗਾਲ ਨੇ ਕਿੰਨਾ ਸਾਥ ਦਿੱਤਾ ਸਾਡਾ, ਇਹ ਸਾਰੀਆਂ ਗੱਲਾਂ ਨੇ। ਪਰ ਭਾਈਚਾਰਾ ਵਧਿਆ ਬਹੁਤ ਵਧੀਆ, ਹੁਣ ਤਾਂ ਇੱਕ ਗੱਲ ਜਿਹੜੀ ਮੇਨ ਗੱਲ ਹੋਈ ਹੈ, ਅਸੀਂ ਤਾਂ ਇੱਥੇ ਵਿਰੋਧ ਕਰਦੇ ਹਾਂ ਜਿਹੜੇ BJP ਦਾ, ਅਤੇ ਪੰਜਾਬ ਦੇ ਵਿੱਚ ਤਾਂ ਸਾਰੀਆਂ ਹੀ ਪਾਰਟੀਆਂ ਦਾ ਵਿਰੋਧ ਹੋ ਗਿਆ, ਹੁਣ ਨਵੀਂ ਨੁਹਾਰ ਰੁਕੂਗੀ, ਇੱਕ ਨਵਾਂ ਯੁੱਗ ਆਊਗਾ, ਇਹ ਗੱਲ ਦੀ ਉਮੀਦ ਹੈ ਪੂਰੀ ਇਸ ਅੰਦੋਲਨ 'ਚੋਂ। ਸੋ ਇੱਧਰ ਸੇਵਾ ਵੀ ਚੱਲ ਰਹੀ ਆ, ਪੁੱਛਦੇ ਹਾਂ ਕਾਹਦੀ ਸੇਵਾ ਚੱਲ ਰਹੀ ਆ, ਕਾਹਦੀ ਸੇਵਾ ਗੀ ਵਲੰਟੀਅਰ ਨੇ ਬਾਈ, ਕਾਹਦੀ ਸੇਵਾ ਕਰ ਰਹੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਆਪਾਂ ਜਲ, ਠੰਡਾ ਔਰ ਲੰਗਰ ਸੇਵਾ ਲੈ ਕੇ ਪਹੁੰਚੇ, ਔਰ ਮੈਡੀਕਲ ਏਡਸ ਵੀ ਹੈਗੇ ਸਾਡੇ ਕੋਲ। ਹਾਂਜੀ,
ਕਿੰਨੇ ਕ ਵਲੰਟੀਅਰ ਨੇ ਤੁਹਾਡੇ ਜਿਹੜੇ ਪਹੁੰਚੇ? ਪੂਰੇ ਦੇ ਟਾਈਮ ਹਜੇ ਤਾਂ ਵੀਰ 10 ਵਲੰਟੀਅਰਸ ਨੇ, ਵੈਸੇ ਸਾਡੀ 50 ਬੰਦੇ ਦੀ ਟੀਮ ਮਾਲੇ ਮਾਲੇ 'ਚ ਕੰਮ ਕਰ ਰਹੀ ਹੈ। ਪੂਰੇ ਕਿਸੇ ਨੂੰ ਆਕਸੀਜਨ ਚਾਹੀਦਾ, ਕੁਛ ਵੀ ਚਾਹੀਦਾ, ਲੰਗਰ ਪਿਛਲੇ 50-60 ਦਿਨਾਂ ਤੋਂ ਆਪਾਂ ਸੜਕਾਂ 'ਤੇ ਹੀ ਹੈਗੇ ਹਾਂ। ਹਾਂਜੀ, ਕਿਸੇ ਨੂੰ ਵੀ ਕੋਈ ਵੀ ਹੋਵੇ, ਚਾਹੇ ਉਹ ਬੀਜੇਪੀ ਦਾ ਹੋਵੇ, ਚਾਹੇ ਕਿਸੇ ਨਹੀਂ ਵਨ ਹੈ ਨਹੀਂ ਵਨ ਹੈ ਨਹੀਂ ਵਨ ਕੋਈ ਚੱਕਰ ਨਹੀਂ ਹੈਗਾ। ਗੁਰੂ ਮਹਾਰਾਜ ਦਾ ਆਪਾਂ ਉਹ ਕੌਮ 'ਚੋਂ ਆਉਂਦੇ ਹਾਂ ਜਿੱਥੇ ਵੀਰੇ ਆਪਣੇ ਤੋਂ ਪਹਿਲਾਂ ਦੁਸ਼ਮਣਾਂ ਦੀ ਮਰਮ ਪੱਟੀ ਪਹਿਲਾਂ ਕਰੀ ਜਾਂਦੀ ਆ। ਆਪਾਂ ਉਹ ਕੌਮ 'ਚੋਂ ਆਉਂਦੇ ਹਾਂ, ਕੋਈ ਚੱਕਰ ਨਹੀਂ ਹੈਗਾ ਬਾਈ। ਆਪਾਂ ਲੰਗਰ ਦੀ ਵੀ ਪੁਲਿਸ ਪ੍ਰਸ਼ਾਸਨ ਹਰ ਬੰਦੇ ਨੂੰ ਆਵਾਜ਼ ਮਾਰ ਮਾਰ ਕੇ ਕਹਿੰਦੇ ਹਾਂ ਲੰਗਰ ਛਕੋ, ਜਲ ਛਕੋ, ਸਾਰਿਆਂ ਨੂੰ ਬੁਲਾ ਰਹੇ ਹਾਂ ਆਪਾਂ। ਕੋਈ ਐਸੀ ਗੱਲ ਨਹੀਂ ਹੈਗੀ, ਕੋਈ ਕਿਸੇ ਨਾਲ ਭੇਦਭਾਵ ਨਹੀਂ ਹੈਗਾ। ਸਰਕਾਰ ਕੀ ਕਿਸਾਨ ਉੱਥੇ ਬਰੂਹਾਂ ਦੇ ਬੈਠੇ ਨੇ ਦਿੱਲੀ ਦੇ, ਉਹ ਅਲੱਗ ਕਨਸੈਪਟ ਹੈਗਾ। ਗੁਰੂ ਮਹਾਰਾਜ ਦਾ ਲੰਗਰ ਅਲੱਗ ਕਨਸੈਪਟ ਹੈਗਾ, 550 ਸਾਲਾਂ ਤੋਂ ਚੱਲਦਾ ਆ ਰਿਹਾ। ਸਾਡੇ ਗੋਲਡਨ ਟੈਂਪਲ ਦੇ 4 ਦਰਵਾਜ਼ੇ ਨੇ, ਹਰ ਗੁਰਦੁਆਰੇ ਦੇ 4 ਦਰਵਾਜ਼ੇ ਹੁੰਦੇ ਨੇ, ਜਿੱਧਰੋਂ 4 ਦਿਸ਼ਾਵਾਂ ਤੋਂ 4 ਅਲੱਗ ਅਲੱਗ ਕੋਈ ਧਰਮ ਦਾ ਕੋਈ ਕਿਸੇ ਬੰਦੇ ਦਾ ਕੋਈ ਵੀ ਆ ਸਕਦਾ ਲੰਗਰ ਛਕਣ। ਕਿਸੇ ਨੂੰ ਮਨਾਈ ਨਹੀਂ, ਕੋਈ ਵੀ ਪਾਰਟੀ ਹੋਏ, ਮੈਂ ਕਹਿੰਦਾ ਸੀਮ ਗੋਲ ਆਏ, ਮੈਂ ਆਪਣੇ ਹੱਥੀ ਬਿਠਾ ਕੇ ਲੰਗਰ ਛਕਾਵਾਂਗਾ। ਕਿਸਾਨਾਂ ਵਾਲਾ ਮੁੱਦਾ ਅਲੱਗ ਹੈ, ਕਿਸਾਨਾਂ ਦੇ ਨਾਲ ਵੀ ਖੜੇ ਹਾਂ, ਪਰ ਲੰਗਰ ਅਲੱਗ ਕਨਸੈਪਟ ਹੈਗਾ, ਲੰਗਰ ਨੂੰ ਕਿਸੇ ਨੂੰ ਜਵਾਬ ਨਹੀਂ ਹੈਗਾ। ਹਾਂਜੀ, ਸੋ ਵੀਰ ਨੇ ਇੱਕ ਹੋਰ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਇੱਥੇ ਕੌਣ ਆ ਰਿਹਾ? ਪੋਲੀਟੀਸ਼ੀਅਨ ਆ ਰਿਹਾ। ਪੋਲੀਟੀਸ਼ੀਅਨ ਦਾ ਦੂਜਾ ਨਾਮ ਕੀ ਹੁੰਦਾ? ਸੋਸ਼ਲ ਵਰਕਰ। ਆਪਾਂ ਕੀ ਚੁਣਦੇ ਹਾਂ? MLA ਚੁਣਦੇ ਹਾਂ, ਹੈ ਨਾ, MP ਚੁਣਦੇ ਹਾਂ, ਉਹ ਕੀ ਕਿਉਂ ਬਣਦੇ ਨੇ? ਸਾਡੀ ਆਮ ਜਨਤਾ ਦੀ ਸੇਵਾ ਕਰਨ ਲਈ ਬਣਦੇ ਨੇ, ਹੈ ਨਾ, ਵੀ ਇਹਨਾਂ ਨੂੰ ਮਿਲਣਗੇ, ਇਹਨਾਂ ਦੇ ਦੁੱਖ ਸੁੱਖ ਸੁਣਨਗੇ। ਇਹ ਤਾਂ ਜਿੱਧਰ ਆਉਂਦੇ ਨੇ ਉੱਧਰ ਰਾਹ ਬੰਦ ਕਰਵਾ ਦਿੰਦੇ ਨੇ ਵੀ ਆਮ ਜਨਤਾ ਕੋਈ ਲੰਘ ਵੀ ਨਾ ਸਕੇ ਸਾਡੇ ਬਾਹਰੋਂ। ਇਹ ਕੀ ਗੱਲ ਬਣੀ? ਜੇ ਬਾਈ ਚਾਂਸ ਫਾਰਮਰਸ ਨਾ ਆਉਂਦੇ, ਹੈ ਨਾ, ਇਹ ਤਾਂ ਚਲੋ ਆਪਾਂ ਆ ਗਏ, ਇਹ ਆ ਗਏ, ਹੈ ਨਾ, ਫਾਰਮਰਸ ਆ ਗਏ। ਜੇ ਨਾ ਆਉਂਦੇ ਤਾਂ ਇੱਕ ਹਿਸਾਬ ਨਾਲ ਵੀਰੇ ਆ ਹਾਈਵੇ ਹੈਗਾ ਚੰਡੀਗੜ੍ਹ ਤੋਂ ਹਿਸਾਰ, ਇਹ ਕਨੈਕਟ ਕਰਦਾ। ਕਿੰਨੇ ਟਰੱਕ, ਕਿੰਨੀਆਂ ਹਰਿਆਣਾ ਰੋਡਵੇਜ਼ ਸਾਰਾ ਦਿਨ ਇੱਥੋਂ ਫਿਰਦੀਆਂ, ਕਿੰਨੀਆਂ ਰੋਕ ਲਈਆਂ, ਠੀਕ ਹੈ ਵੀਰੇ, ਕਿੰਨੇ ਪੇਸ਼ੈਂਟ ਰੋਕ ਲਏ। ਸਵੇਰੇ ਐਂਬੂਲੈਂਸ ਆਪ ਕਢਵਾਈਆਂ ਆਪਾਂ ਕਿਸਾਨਾਂ ਨੇ, ਇਹਨਾਂ ਤਾਂ ਕਰਤੀ ਸੀਗੀ ਬੰਦ, ਕੰਡੇ ਵਾਲੀ ਤਾਰ ਲਾਤੀ ਜਿਹੜੀ ਆਪਾਂ ਪਸ਼ੂਆਂ ਵਾਸਤੇ ਨਹੀਂ ਲਾਉਂਦੇ ਵੀ ਯਾਰ ਕੋਈ ਫਸ ਕੇ ਜ਼ਖਮੀ ਨਾ ਹੋ ਜਾਏ, ਉਹਦੇ ਪਿੱਛੇ ਲਾਤੀ ਹੈ। ਇਹ ਸੋਸ਼ਲ ਵਰਕਰ ਨੇ, ਇਹ ਪੋਲੀਟੀਸ਼ੀਅਨ ਨੇ, ਇਹ ਨੇ ਜਿਹੜੇ ਇਹ ਆਮ ਜਨਤਾ ਨੂੰ ਕਹਿੰਦੇ ਨੇ ਵੀ ਸਾਡੇ ਤਾਂ ਜਿਹੜੀ ਆਪਾਂ ਸੜਕ 'ਤੇ ਚੱਲਦੇ ਹਾਂ ਉੱਧਰ ਤੁਸੀਂ ਨਿਕਲ ਵੀ ਨਹੀਂ ਸਕਦੇ, ਉਹ ਸੜਕ 'ਤੇ ਦੇਖ ਵੀ ਨਹੀਂ ਸਕਦੇ। ਇਹ ਪੋਲੀਟੀਸ਼ੀਅਨ ਨੇ, ਇਹ ਸਮਾਜ ਸੇਵਾ ਕਰਨ ਨਹੀਂ ਬਣੇ ਨੇ, ਇਹ 5 ਸਾਲਾਂ ਲਈ ਇਹਨਾਂ ਨੇ ਗੱਦੀ ਲਿੱਤੀ ਹੈ। ਸਾਨੂੰ ਦੱਸੋ ਸਾਡੇ ਟੈਕਸਿਸ ਕਿੱਥੇ ਲਾਉਂਦੇ ਨੇ? ਇਹ ਆਪਣੀ ਸਿਕਿਉਰਿਟੀ ਦੇ ਲਾਉਂਦੇ ਨੇ, 10-10 ਇਹਨਾਂ ਨੇ ਜੈੱਡ ਬਲੈਕ ਸਿਕਿਉਰਿਟੀ ਵਾਲੀ ਗੱਡੀਆਂ ਚਲਾਉਂਦੇ ਨੇ ਨਾ, ਉਹਨਾਂ 'ਚ 50 ਬੰਦਾ ਭਰਿਆ ਹੁੰਦਾ, ਸਾਡੇ ਆਮ ਬੰਦਿਆਂ ਤੋਂ ਛਿਨ ਛਿਨ ਕੇ 50 ਬੰਦਿਆਂ ਨੂੰ ਫਿਰ ਫਿਰ ਕੇ ਲੈ ਕੇ ਕਰਦੇ ਨੇ। ਕੰਮ ਕੀ ਹੈ ਇਹਨਾਂ ਦਾ? ਕਿਹਦੇ ਨਾਲ? ਨਾ ਕੋਈ ਸੁਧਾਰ ਹੋ ਰਿਹਾ, ਨਾ ਕੁਛ ਹੋ ਰਿਹਾ। ਸੜਕਾਂ ਤੁਸੀਂ ਬੰਦ ਕਰਾ ਦਿੰਦੇ ਹੋ, ਪ੍ਰਸ਼ਾਸਨ ਤੁਸੀਂ ਬਰਾਂਡ ਕੀਤਾ ਹੋਇਆ, ਉਰੇ ਬਿਠਾ ਲਿਆ ਸਾਰਾ ਲਿਆ ਕੇ, ਨਾ ਕੋਈ ਕੰਮ ਨਾ ਕਾਜ, ਨਾ ਤੁਸੀਂ ਆਉਂਦੇ ਹੋ। ਪੂਰੇ ਅੰਬਾਲੇ ਦਾ ਬੈਠਾ, ਪੂਰੇ ਹਰਿਆਣੇ ਦਾ ਬੈਠਾ, ਪੂਰੇ ਹਰਿਆਣੇ ਦਾ। ਵੀਰ ਤੁਸੀਂ ਇੱਕ ਕੰਮ ਕਰਿਓ, ਪ੍ਰਸ਼ਾਸਨ ਦੀ ਗੱਡੀ 'ਤੇ ਪੜੋ ਕੀ ਲਿਖਿਆ ਹੋਇਆ, ਨੈਸ਼ਨਲ ਹਾਈਵੇ, ਨੈਸ਼ਨਲ ਹਾਈਵੇ ਅਸਿਸਟੈਂਸ। ਮਤਲਬ ਇਹ ਹਾਈਵੇ ਦੀ ਪੁਲਿਸ ਹੈ, ਲੋਕਲ ਨਹੀਂ ਹੈਗੀ ਕੋਈ, ਸਾਰੀ ਬਾਹਰੋਂ ਨੇ। ਜਿੰਨੀ ਵੈਨਸ ਖੜੀਆਂ, ਅੱਛਾ ਆਸੂਗੋਸ ਵਾਲੇ ਗੋਲੇ ਫੇਰ ਮੰਗਾ ਲਏ ਇਹਨਾਂ ਨੇ, ਉਹ ਖੜੀ ਪਿੱਛੇ ਵੈਨ, ਆਸੂਗੈਸ ਵਾਲੇ ਗੋਲਿਆਂ ਦੀ ਵੈਨ ਖੜੀ ਹੈ ਪਿੱਛੇ। ਕਿਸ ਹਿਸਾਬ ਦੀ ਪਲੈਨਿੰਗ ਲੈ ਕੇ ਚੱਲ ਰਿਹਾ? ਕਿਹੜਾ ਮੰਤਰੀ ਆਮ ਜਨਤਾ ਨੂੰ ਮਿਲਣ ਆਉਂਦਾ ਆਸੂਗੈਸ ਦੇ ਗੋਲੇ ਲੈ ਕੇ? ਮੈਨੂੰ ਕੋਈ ਦੱਸ ਸਕਦਾ? ਕੋਈ ਹੈਗਾ ਮੇਰਾ ਭਰਾ ਕੋਈ, ਮੈਨੂੰ ਕੋਈ ਪ੍ਰਸ਼ਾਸਨ ਦਾ ਕੋਈ ਵੀ ਮੰਤਰੀ ਆ ਕੇ ਦੱਸ ਜੇ ਵੀ ਕਿਹੜਾ ਐਸਾ ਮੰਤਰੀ ਹੈ ਵੀ ਆਸੂਗੈਸ ਦੇ ਗੋਲੇ ਲੈ ਕੇ ਪ੍ਰਸ਼ਾਸਨ ਆਮ ਜਨਤਾ ਨੂੰ ਮਿਲਣ ਆ ਰਿਹਾ? ਕਿਸੇ ਦੇ ਕੋਲ ਹੈਗਾ ਜਵਾਬ? ਮੇਰੇ ਕੋਲ ਦੱਸ ਦਿਓ ਬਾਈ, ਕੋਈ ਹੈਗਾ ਤਾਂ। ਬਾਈ ਜੇ ਗੱਲ ਕਰੀ ਜਾਵੇ ਤਾਂ ਦਿੱਲੀ ਦੇ ਵਿੱਚ ਵੀ ਕਿਸਾਨ ਬੈਠੇ ਹੋਏ ਨੇ, ਇੱਥੇ ਵੀ ਤੁਸੀਂ ਵਿਰੋਧ ਕਰ ਰਹੇ ਹੋ ਇੱਕ ਤਰ੍ਹਾਂ ਦਾ, ਹੈ ਨਾ, ਲੰਗਰ ਦਾ ਅਲੱਗ ਕਨਸੈਪਟ ਆ, ਪਰ ਫਿਰ ਵੀ ਤੁਸੀਂ ਕਿਸਾਨਾਂ ਦੇ ਨਾਲ ਖੜੇ ਹੋ, ਕਿਹਾ ਵੀ ਵਿਰੋਧ ਕਰ ਰਹੇ ਹਾਂ ਵੀਰੇ। ਆਪਾਂ ਲੰਗਰ ਜਿਹੜਾ ਲੈ ਕੇ ਆਏ ਆ, ਇਹ ਕਿੰਨੇ ਹੈਗਾ ਆ? ਇਹ ਕਿੰਨੇ ਹੈਗਾ ਆ? ਕਿੰਨੇ ਬਣਾਇਆ ਇਹਨਾਂ ਨੇ? ਤਾਂ ਬਣਾਇਆ ਜਿਹੜੇ ਅੰਨਦਾਤਾ ਸੜਕਾਂ 'ਤੇ ਰੋਲ ਰਹੀ ਹੈ ਸਰਕਾਰ। ਇਹ ਇਹਨਾਂ ਨੇ ਇਹ ਨਾ ਗਾਉਂਦੇ ਆਪਾਂ ਕਿੱਧਰੋਂ ਵਰਤਾ ਦਿੰਦੇ? ਕਨਸੈਪਟ ਹੈਗਾ ਛੋਟਾ ਜਿਹਾ, ਆਪਾਂ ਜੇ ਲੈ ਕੇ ਆ ਰਹੇ ਹਾਂ ਲੰਗਰ ਜਾਂ ਵਰਤਾ ਰਹੇ ਹਾਂ ਕਿਸੇ ਦੀ ਸੇਵਾ 'ਚ ਲਾ ਰਹੇ ਹਾਂ, ਕਿੱਧਰੋਂ ਆ ਰਿਹਾ? ਇਹੀ ਤਾਂ ਦੇ ਰਹੇ ਨੇ ਸਾਨੂੰ, ਇਹ ਉਗਾ ਰਹੇ ਨੇ ਤਾਂ ਆਪਾਂ ਵਰਤਾ ਰਹੇ ਹਾਂ। ਸਰਕਾਰਾਂ ਦਾ ਕੀ ਹੈ? ਸਰਕਾਰਾਂ ਦਾ ਤੁਹਾਨੂੰ ਸਿੰਪਲ ਸੋਧਾ ਫੰਡਾ ਦੱਸਤਾ, ਇਹਨਾਂ ਨੂੰ ਗੱਦੀ 'ਤੇ ਬਿਠਾਓ, ਇਹ ਤੁਹਾਨੂੰ ਗੈਸ ਗੋਲਿਆਂ ਵਾਲੀ ਮਾਰਨ ਵਾਲੀ, ਇਹ ਜਿਹੜੇ ਬੰਬ ਹੁੰਦੇ ਨੇ ਜ਼ਹਿਰੀਲੇ, ਉਹ ਵਾਲੀ ਗੱਡੀ ਲੈ ਕੇ ਤੁਹਾਨੂੰ ਮਿਲਣ ਆਉਂਦੇ ਨੇ, ਇਹਨਾਂ ਨੂੰ ਹੋਰ ਚੜਾ ਲਓ ਸਿਰ 'ਤੇ। ਗੱਲ ਹੈਗੀ ਹੈ, ਇਹ ਅੰਨ ਦਾ ਤਾਂ ਤੁਸੀਂ ਸੜਕਾਂ 'ਤੇ ਰੋਲਿਆ ਹੋਇਆ, ਕਿੱਧਰੋਂ ਦਾ ਕਿੱਧਰ ਦਾ ਕਿੱਧਰ ਦੀ ਗੱਲ ਹੈ? ਇਹ ਇਤਿਹਾਸ ਗਵਾਹ ਹੈ ਤੁਹਾਡਾ, ਨਾ ਗੂਗਲ ਕਰਕੇ ਦੇਖ ਲਿਓ, ਮੈਂ ਆਪਣੇ ਵੱਲੋਂ ਨਹੀਂ ਅੰਕੜੇ ਬਣਾਏ ਹੋਏ। ਇੱਕ ਦਿਨ 1 ਘੰਟੇ ਦੇ 2 ਕਿਸਾਨ ਮਰਦਾ, ਭਾਵੇਂ ਗੂਗਲ ਕਰਕੇ ਇਸ ਟਾਈਮ ਜਿੰਨੇ ਬੰਦੇ ਦੇਖ ਰਹੇ ਦੇਖ ਲਓ, ਠੀਕ ਹੈ। ਇਹ ਅੰਨਦਾਤਾ ਨੇ ਜਿਹੜੇ ਸੜਕਾਂ 'ਤੇ ਰੋਲੇ ਹੋਏ ਨੇ, ਇਹ ਖੇਤਾਂ ਦੇ ਮਰਦੇ ਨੇ, ਹੈ ਨਾ। ਇੱਕ ਘੰਟੇ 'ਚ 2 ਕਿਸਾਨ ਫਾਹ ਲੈਂਦੇ ਨੇ ਲਗਭਗ, ਐਪਰੋਕਸ ਆਂਕੜਾ ਹੈ ਗੂਗਲ ਦਾ, ਵਿਕੀਪੀਡੀਆ ਦਾ, ਤੁਸੀਂ ਭਾਵੇਂ ਚੈੱਕ ਕਰ ਲਿਓ। 1 ਦਿਨ ਦੇ 'ਚ ਕਿੰਨੇ ਹੋ ਗਏ? 24 ਘੰਟੇ ਹੁੰਦੇ ਨੇ, 48 ਕਿਸਾਨ ਹੋ ਗਏ 1 ਦਿਨ ਦੇ 'ਚ, 48 ਕਿਸਾਨ ਮਰਦੇ ਨੇ ਪੂਰੇ ਇੰਡੀਆ ਦੇ 'ਚੋਂ ਕਿਤੇ ਕਿਤੋਂ। ਜਿਹੜਾ ਅੰਨ ਖਾਂਦਾ ਉਹ ਕਿਉਂ ਮਰੇ? ਜਿਹੜੇ ਖਾਂਦੇ ਨੇ ਉਹ ਕਿਉਂ ਨਹੀਂ ਮਰ ਸਕਦੇ ਉਹਨਾਂ ਦੇ ਨਾਲ? ਗੱਲਬਾਤ ਕਰਦੇ ਹਾਂ ਇੱਥੇ ਕਿਸਾਨ
जो ये कहते ने ना इन्हों की गल मनी जाए बस मैं तो यही कहना चाहनी हाँ है ना। हाँ जी हर किसी के मन के दर्द आ बाबा जी तुम लंगर लैके आए हो ਤੁਸੀਂ ਲੰਗਰ ਲੈ ਕੇ ਆਏ ਹੋਗੇ ਕਿੰਨੇ ਕੁ ਬੰਦਿਆਂ ਦਾ ਲੰਗਰ ਲੈ ਕੇ ਆਏ ਸੀ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਬੰਦਿਆਂ ਦਾ ਸੀਗਾ ਇੱਥੇ ਪੁਲਿਸ ਪ੍ਰਸ਼ਾਸਨ ਦਾ ਵੀ ਲੈ ਕੇ ਆਏ ਸੀ ਨਾਲ ਸਭ ਦਾ ਲੈ ਕੇ ਆਏ ਜੀ ਭਾਵੇਂ ਜੋ ਮਰਜ਼ੀ ਆ ਜੇ ਸਭ ਨੂੰ ਲੰਗਰ ਛਕਾਵਾਂਗੇ ਅਸੀਂ ਅੱਜ ਤੋਂ ਸੇਵਾ ਕਰ ਰਹੇ ਹਾਂ ਦੇਸ਼ ਕੀ ਜੀ ਅੱਜ ਦਿਨ ਰਾਤ ਉੱਥੇ ਆਪਣਾ ਕੜਾ ਹੈ ਲੱਕੜਾ ਲੈ ਕੇ ਆਉਂਦੇ ਹਾਂ ਵੱਢ ਕੇ ਬਾਹਰੋਂ ਫਿਰ ਲੰਗਰ ਬਣਾਉਂਦੇ ਹਾਂ ਉੱਥੇ ਬੀਬੀਆਂ ਨੂੰ ਬੁਲਾਉਂਦੇ ਹਾਂ ਉਹ ਵੀ ਗਰਮੀ 'ਚ ਮਰਦੀਆਂ ਨੇ ਦਿਨ ਰਾਤ ਚੱਲ ਰਹੇ ਲੰਗਰ ਦੇ ਵਿੱਚ ਭਾਵੇਂ ਜਿਹੜਾ ਮਰਜ਼ੀ ਆਵੇ ਚੰਗਾ ਮਾੜਾ ਜੋ ਮਰਜ਼ੀ ਆਵੇ ਕਿ ਸਭ ਨੂੰ ਲੰਗਰ ਛਕਾ ਰਹੇ ਹਾਂ ਜੀ ਪਹਿਲਾਂ ਉੱਥੇ ਟੂਰ ਪਲਾਜੇ ਲੈ ਕੇ ਗਏ ਲੰਗਰ ਉੱਥੋਂ ਫਿਰ ਹੁਣ ਹੁਣ ਇੱਥੇ ਲੈ ਕੇ ਆਏ ਹਾਂ ਹੁਣ ਜਿਹੜਾ ਬਚੇਗਾ ਟੂਲ ਪਲਾਜੇ ਜਾਏਗਾ ਉੱਥੋਂ ਫਿਰ ਵਾਪਸ ਗੁਰਦੁਆਰੇ ਜਾਵਾਂਗੇ ਗੁਰਦੁਆਰੇ ਫਿਰ ਪਤਾ ਨਹੀਂ ਕਿੱਥੋਂ ਫੋਨ ਆ ਜਾਵੇ ਫਿਰ ਉੱਥੇ ਲੈ ਕੇ ਜਾਵਾਂਗੇ ਹਾਂਜੀ ਬੀਜੇਪੀ ਜੋ ਮਰਜ਼ੀ ਹੋਵੇ ਜੀ ਜੋ ਮਰਜ਼ੀ ਹੋਵੇ ਲੰਗਰ ਇੱਥੇ ਕੋਈ ਵੀ ਸਕ ਸਕਦਾ ਜੀ ਅਸੀਂ ਕਿਸੇ ਨੂੰ ਉਹ ਨਹੀਂ ਕਰਦੇ ਸੋ ਇਹ ਹੌਸਲੇ ਨੇ ਕਿਸਾਨਾਂ ਦੇ ਹੌਸਲੇ ਨੇ ਅੰਨਦਾਤੇ ਦੇ ਹੌਸਲੇ ਨੇ ਤੁਸੀਂ ਦੇਖ ਸਕਦੇ ਹੋ ਪਹਿਲਾਂ ਚਾਹੇ ਜੀ ਇਹਨਾਂ ਨੂੰ ਰੋਕਿਆ ਜਾਂਦਾ ਪਰ ਇਹ ਲੰਗਰ ਫਿਰ ਵੀ ਛਕਾਉਂਦੇ ਨੇ ਜਿਹੜੇ ਇਹਨਾਂ ਨੂੰ ਰੋਕਦੇ ਨੇ ਉਹਨਾਂ ਨੂੰ ਵੀ ਲੰਗਰ ਛਕਾਉਂਦੇ ਨੇ ਇਹ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ ਨੇ ਇੱਕ ਵਾਰ ਤੁਸੀਂ ਇਹ ਤਸਵੀਰਾਂ ਦੇਖ ਲਓ ਜਿਹੜੀਆਂ ਕਿ ਇੱਥੇ ਕਿਸਾਨ ਬੈਠੇ ਹੋਏ ਨੇ ਸੜਕਾਂ ਦੇ ਉੱਪਰ ਹਰਿਆਣੇ ਦੇ ਵਿੱਚ ਪੰਜਾਬ ਦੇ ਵਿੱਚ ਕਿਸਾਨ ਬੈਠੇ ਹੋਏ ਨੇ ਦਿੱਲੀ ਦੇ ਵਿੱਚ ਕਿਸਾਨ ਬੈਠੇ ਹੋਏ ਨੇ ਹਰ ਕਿਤੇ ਇਹ ਇੱਕ ਜਿਹੜਾ ਅੰਦੋਲਨ ਆ ਇਹ ਜਨ ਅੰਦੋਲਨ ਬਣ ਗਿਆ ਇਹ ਇਕੱਲਾ ਕਿਸਾਨਾਂ ਦਾ ਅੰਦੋਲਨ ਨਹੀਂ ਰਿਹਾ ਇਹ ਵਪਾਰੀ ਵਰਗ ਦਾ ਅੰਦੋਲਨ ਆ ਅਤੇ ਅੱਜ ਅਸੀਂ ਅੰਬਾਲਾ ਦੇ ਵਿੱਚ ਪਹੁੰਚੇ ਹੋਏ ਹਾਂ ਇੱਕ ਵਾਰ ਇਹ ਮਾਰਗ ਆ ਜਿਹੜਾ ਇਹ ਦਿਖਾ ਦੇ ਰਜਿੰਦਰ ਇਹ ਜਿਹੜਾ ਸ਼ਹੀਦ ਮੇਜਰ ਸਿੰਘ ਅਮਿਤ ਅਹੁਜਾ ਮਾਰਗ ਇਹ ਮਾਰਗ ਦਿਖਾ ਦੇ ਜਿੱਥੇ ਜਿੱਥੇ ਕਿਸਾਨ ਬੈਠੇ ਹੋਏ ਨੇ ਅੱਜ ਇੱਕ ਉੱਧਰ ਜਿਹੜੇ ਪੰਚਾਇਤ ਭਵਨ ਦਾ ਘਿਰਾਓ ਕਰਾਇਆ ਹੋਇਆ ਉਹ ਵੀ ਤੂੰ ਦਿਖਾ ਸਕਦੇ ਹੋ ਤੁਸੀਂ ਰਜਿੰਦਰ ਇਹ ਪੰਚਾਇਤ ਭਵਨ ਦਾ ਘਿਰਾਓ ਕਰਾਇਆ ਹੋਇਆ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਆਉਣਾ ਸੀਗਾ ਅੱਜ ਸਿੱਖਿਆ ਮੰਤਰੀ ਨੇ ਆਉਣਾ ਸੀ ਕਿਸਾਨਾਂ ਦਾ ਕਹਿਣਾ ਹੈ ਕਿ ਪਿਛਲੇ 2 ਸਾਲਾਂ ਤੋਂ ਜਿਹੜੇ ਸਕੂਲ ਨੇ ਉਹ ਬੰਦ ਪਏ ਨੇ ਸਿੱਖਿਆ ਮੰਤਰੀ ਕੀ ਕਰਨ ਆ ਰਹੇ ਨੇ ਤੁਸੀਂ ਇਹ ਵੀ ਦੇਖ ਸਕਦੇ ਹੋ ਇਹ ਬੈਰੀਗੇਟਿੰਗ ਆ ਇਕੱਲੀ ਇਕੱਲੀ ਗਲੀ ਦੇ ਵਿੱਚ ਬੈਰੀਗੇਟਿੰਗ ਲਗਾਈ ਹੋਈ ਹੈਗੀ ਸੋ ਤੁਹਾਨੂੰ ਇਹ ਤਸਵੀਰਾਂ ਨੇ ਜਿਹੜੀਆਂ ਇਹ ਦਿਖਾ ਰਹੇ ਹੈਗੇ ਇਹ ਚੰਡੀਗੜ੍ਹ ਤੋਂ ਹਿਸਾਰ ਨੂੰ ਜੋੜਦਾ ਰੋਡ ਆ ਇੱਕ ਮੇਨ ਸੜਕ ਹੈਗੀ ਜਿਹੜੀ ਕਿ ਅੱਜ ਬੈਨ ਕਰ ਦਿੱਤੀ ਗਈ ਆ ਅੱਜ ਦਾ ਦਿਨ ਕਰੀ ਆ ਜਾਂ ਇਹ ਲੰਬਾ ਚੱਲੂਗਾ ਇਹ ਪਤਾ ਨਹੀਂ ਕਦੋਂ ਤੱਕ ਚੱਲੂਗਾ ਪਰ ਤੁਹਾਨੂੰ ਇਹ ਤਸਵੀਰਾਂ ਨੇ ਜਿਹੜੀਆਂ ਦਿਖਾ ਰਹੇ ਹਾਂ ਅੱਜ ਕਿਸਾਨਾਂ ਦੇ ਵੱਲੋਂ ਇਹ ਸੜਕ ਆ ਜਿਹੜੀ ਬੈਨ ਕਰੀ ਹੋਈ ਆ ਅਤੇ ਦੂਸਰੇ ਪਾਸੇ ਜੇ ਗੱਲ ਕਰੀ ਤਾਂ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਬੈਰੀਗੇਟਿੰਗ ਲਗਾ ਦਿੱਤੀ ਆ ਨੇੜੇ ਚੱਲ ਕੇ ਦਿਖਾਵਾਂਗੇ ਜਿਹੜੀ ਬੈਰੀਗੇਟਿੰਗ ਆ ਬੈਰੀਗੇਟਿੰਗ ਹੀ ਨਹੀਂ ਇਕੱਲੀ ਲੱਗ ਗਈ ਉਹਦੇ ਨਾਲ ਇੱਕ ਕੰਡਿਆਲੀ ਤਾਰ ਵੀ ਲਗਾਈ ਹੋਈ ਆ ਜਿਹੜੀ ਤਾਰ 'ਤੇ ਕਈ ਸਟੇਟਾਂ ਦੇ ਵਿੱਚ ਪਾਬੰਦੀ ਆ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਦਈਏ ਕੈਂਟਰ ਖੜ੍ਹੇ ਨੇ ਜਿਵੇਂ 26 ਨਵੰਬਰ 2020 ਨੂੰ ਜਦੋਂ ਕਿਸਾਨ ਦਿੱਲੀ ਨੂੰ ਜਾ ਰਹੇ ਸੀ ਤਾਂ ਉਦੋਂ ਸੜਕਾਂ ਦੇ ਉੱਪਰ ਕੈਂਟਰ ਲਗਾਏ ਗਏ ਸੀ ਉਦੋਂ ਸੜਕਾਂ ਦੇ ਉੱਪਰ ਪੱਥਰ ਰੱਖੇ ਗਏ ਸੀ ਪਰ ਅੱਜ ਇੱਥੇ ਬੈਰੀਗੇਟਿੰਗ ਲੱਗੀ ਹੋਈ ਆ ਕੰਡੀਲੀ ਤਾਰ ਲੱਗੀ ਹੋਈ ਆ ਅਤੇ ਕੈਂਟਰ ਖੜ੍ਹੇ ਹੋਏ ਨੇ ਸੋ ਕਿਸਾਨਾਂ ਦਾ ਇਹ ਵੀ ਕਹਿਣਾ ਗਾ ਕਿ ਇਸ ਸੜਕ ਉੱਤੋਂ ਦੀ ਸਾਰੀ ਦਿਹਾੜੀ ਜਿਹੜੀਆਂ ਰੋਡਵੇਜ਼ ਦੀਆਂ ਬੱਸਾਂ ਸੀ ਉਹ ਲੰਘਦੀਆਂ ਸੀ ਰਜਿੰਦਰ ਇੱਕ ਵਾਰ ਇੱਧਰ ਦਿਖਾ ਦੇ ਜਿਹੜਾ ਪੁਲਿਸ ਪ੍ਰਸ਼ਾਸਨ ਬੈਠਾ ਹੋਇਆ ਹੈਗਾ ਸਾਰਿਆਂ ਦੀਆਂ ਕਵਰੇਜ ਕਰ ਲਾ ਇੱਕ ਵਾਰ ਜਿਹੜਾ ਕਿ ਇੱਥੇ ਜੋ ਵਿਰੋਧ ਹੋ ਰਿਹਾ ਹੈਗਾ ਉਹਨਾਂ ਨੂੰ ਰੋਕਣ ਦੇ ਲਈ ਪੁਲਿਸ ਪ੍ਰਸ਼ਾਸਨ ਬੈਠਾ ਹੋਇਆ ਹਰਿਆਣੇ ਦਾ ਅੰਬਾਲਾ ਦੇ ਵਿੱਚ ਇਹ ਤੁਸੀਂ ਦੇਖ ਸਕਦੇ ਹੋ ਇੱਕ ਵਾਰ ਤੁਹਾਨੂੰ ਇਹ ਦਿਖਾਉਣੇ ਆ ਇਹ ਜਿਹੜੀ ਤਾਰ ਆ ਜਿਹੜੀ ਦੀ ਗੱਲ ਕਰ ਰਹੇ ਸੀ ਅਸੀਂ ਜਿਹੜੀ ਤਾਰ ਦੀ ਅਸੀਂ ਗੱਲ ਕਰ ਰਹੇ ਸੀ ਉਹ ਤਾਰ ਦਿਖਾਉਣੇ ਆ ਤੁਹਾਨੂੰ ਇਹ ਦੇਖ ਸਕਦੇ ਹੋ ਇਹ ਤਾਰਾਂ ਨੇ ਇਹ ਲਗਾਈਆਂ ਗਈਆਂ ਨੇ ਇਹ ਤਾਰ ਇੰਨੀ ਕੁ ਤਿੱਖੀ ਹੁੰਦੀ ਆ ਜੇ ਕਿਸੇ ਦੇ ਵੱਜ ਜੇ ਤਾਂ ਕੇਰਾਂ ਉਹਦਾ ਕਾਫੀ ਡੂੰਘਾ ਜ਼ਖਮ ਹੋ ਜਾਂਦਾ ਇਹਦੇ ਪਹਿਲਾਂ ਤਾਰ ਲੱਗੀ ਹੋਈ ਆ ਫਿਰ ਬਾਅਦ ਦੇ ਵਿੱਚੋਂ ਸੰਗਲ ਬੰਨੇ ਹੋਏ ਨੇ ਸੰਗਲਾਂ ਨੂੰ ਜਿੰਦੇ ਲਾਏ ਹੋਏ ਨੇ ਅਤੇ ਫਿਰ ਉਸ ਤੋਂ ਬਾਅਦ ਬੈਰੀਗੇਟਿੰਗ ਆ ਤੁਸੀਂ ਇਹ ਦੇਖ ਸਕਦੇ ਹੋ ਇਹ ਰਾਹਗੀਰ ਆ ਰਹੇ ਨੇ ਇਹ ਰਾਹਗੀਰ ਨੇ ਪਰ ਇੱਥੇ ਬੈਰੀਗੇਟਿੰਗ ਲਗਾਈ ਹੋਈ ਆ ਇਹ ਰਾਹਗੀਰ ਨੇ ਪਰ ਇੱਥੇ ਬੈਰੀਗੇਟਿੰਗ ਲਗਾਈ ਹੋਈ ਆ ਤੁਸੀਂ ਦੇਖ ਸਕਦੇ ਹੋ ਉੱਧਰਲੇ ਪਾਸਿਓਂ ਕਿਵੇਂ ਜਾ ਰਹੇ ਨੇ ਰਾਹਗੀਰ ਕਿੱਧਰ ਦੀ ਘੁੰਮ ਕੇ ਜਾ ਰਹੇ ਨੇ ਉਹ ਵੀ ਤੁਸੀਂ ਦੇਖ ਸਕਦੇ ਹੋ ਅੱਜ ਅਸੀਂ ਅੰਬਾਲਾ ਦੇ ਵਿੱਚ ਖੜ੍ਹੇ ਹਾਂ ਅੰਬਾਲਾ ਦੀਆਂ ਇਹ ਤਸਵੀਰਾਂ ਨੇ ਤੁਹਾਨੂੰ ਅੱਜ ਜਿਹੜੀਆਂ ਦਿਖਾਈਆਂ ਗਈਆਂ ਨੇ ਤੁਹਾਨੂੰ ਇਹ ਅੰਬਾਲਾ ਦੀਆਂ ਤਸਵੀਰਾਂ ਨੇ ਜਿਹੜੀਆਂ ਦਿਖਾ ਰਹੇ ਹਾਂ
ਬਾਲਾ ਦੀਆਂ ਤਸਵੀਰਾਂ ਨੇ ਇਹ ਤੁਹਾਨੂੰ ਦਿਖਾ ਰਹੇ ਹਾਂ, ਸਵੇਰ ਤੋਂ ਲੈ ਕੇ ਕਵਰੇਜ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਇੱਥੇ ਨਾਅਰੇਬਾਜ਼ੀ ਹੋ ਰਹੀ ਆ, ਨਾਅਰੇਬਾਜ਼ੀ ਹੋ ਰਹੀ ਆ, ਤੁਹਾਨੂੰ ਦਿਖਾ ਰਹੇ ਹਾਂ ਇਹ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਇੱਥੇ ਅੱਜ ਸਿੱਖਿਆ ਮੰਤਰੀ ਨੇ ਆਉਣਾ ਸੀ, ਬੀਜੇਪੀ ਦੇ ਸਿੱਖਿਆ ਮੰਤਰੀ ਨੇ ਆਉਣਾ ਸੀ, ਉਸ ਦੇ ਨਾਲ MLA ਨੇ ਆਉਣਾ ਸੀ ਅਤੇ ਅੱਜ ਤੁਹਾਨੂੰ ਇਹ ਜਿਹੜੀਆਂ ਤਸਵੀਰਾਂ ਨੇ ਦਿਖਾਈਆਂ ਜਾ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਮੁਰਦਾਬਾਦ ਦੇ ਨਾਲ ਬਈ ਮੁਰਦਾਬਾਦ ਦੇ ਨਾਅਰੇ ਲਾ ਰਹੇ ਹੋ। ਕੀ ਅੱਜ ਸਿੱਖਿਆ ਮੰਤਰੀ ਆਉਣਾ ਤਾ ਪੰਚਾਇਤ ਭਵਨ ਤੇ ਅੰਬਾਲੇ ਸਿਟੀ ਤੋਂ, ਮੇਰੇ ਹੱਥ ਜੋੜ ਕੇ ਬੇਨਤੀ ਹੈ ਸਿੱਖਿਆ ਮੰਤਰੀ ਨੂੰ, ਹਮ ਆਪਕੇ ਸਵਾਗਤ ਮੈਂ ਖੜੇ ਹਾਂ, ਇੱਕ ਵਾਰੀ ਦਰਸ਼ਨ ਤੋਂ ਪਾ ਜਾਓ ਆਪ, ਸਵੇਰ ਕੇ ਖੜੇ ਹਾਂ, ਅਗਰ ਇੱਕ ਬਾਪ ਕੀ ਔਲਾਦਤ ਹੋ ਆ ਜਾ ਖੜੇ ਤੇਰੇ ਬਾਪ ਬੀਜੇਪੀ ਕੇ ਕੁੱਤੇ। ਦੇਖ ਸਕਦੇ ਹੋ ਤੁਸੀਂ ਇਹ ਤਸਵੀਰਾਂ ਨੇ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਸੋ ਇੱਥੇ ਪ੍ਰਧਾਨ ਜੀ ਨੇ ਜਿਹੜੇ ਅੰਬਾਲਾ ਦੇ, ਉਹ ਵੀ ਨਾਅਰੇ ਲਾ ਰਹੇ ਨੇ, ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਜੇ ਅੰਦਰ ਦੀ ਗੱਲ ਕਰੀਏ ਤਾਂ ਅੰਦਰ ਕੁਝ ਲੋਕ ਬੀਜੇਪੀ ਨਾਲ ਸੰਬੰਧ ਰੱਖਣ ਵਾਲੇ ਹੁਣੇ ਹੁਣੇ ਪਹੁੰਚੇ ਸੀ, ਤਾਂ ਉੱਧਰ ਕਿਸਾਨਾਂ ਦਾ ਜਿਹੜਾ ਰੋਸ ਆ, ਕਿਸਾਨਾਂ ਦਾ ਜਿਹੜਾ ਗੁੱਸਾ ਹੈਗਾ ਉਹ ਬੋਲ ਰਿਹਾ ਹੈਗਾ, ਤੁਸੀਂ ਦੇਖ ਰਹੇ ਹੋ, ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਨੇ, ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਹਾਂ। ਇੱਧਰਲੇ ਪਾਸੇ ਜੇ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਵੀ ਖੜ੍ਹਾ ਹੋਇਆ ਹੈਗਾ, ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਕਹਿਣਾ ਹੈਗਾ ਪੁਲਿਸ ਪ੍ਰਸ਼ਾਸਨ ਦਾ। ਆਖਰ ਹੈ ਤਾਂ ਕਿਸਾਨਾਂ ਦੇ ਪੁੱਤ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਹਰਿਆਣਾ ਪੁਲਿਸ ਦੇ ਨਾਲ। ਸਰ ਇੱਥੇ ਇੱਕ ਪਾਸੇ ਪੁਲਿਸ ਖੜ੍ਹੀ ਆ, ਇੱਕ ਪਾਸੇ ਕਿਸਾਨ ਖੜ੍ਹੇ ਨੇ, ਆਖਰ ਤੁਸੀਂ ਵੀ ਹੈ ਤਾਂ ਕਿਸਾਨਾਂ ਦੇ ਪੁੱਤ ਹੋ, ਕਿਵੇਂ ਦਾ ਲੱਗਦਾ ਗਾ? ਇਸ ਤਰ੍ਹਾਂ ਜੀ, ਅਸੀਂ ਤਾਂ ਮੁਲਾਜ਼ਮ ਹਾਂ, ਪਰ ਅਸੀਂ ਇਹਦੇ ਬਾਰੇ ਕੁਛ ਨਹੀਂ ਕਹਿਣਾ ਚਾਹੁੰਦੇ, ਅਸੀਂ ਤਾਂ ਹੁਕਮ ਦੇ ਗੁਲਾਮ ਹਾਂ, ਹੁਕਮ ਨਾਲ ਬੰਨੇ ਹੋਏ ਹਾਂ, ਉਹ ਆਪਣਾ ਕੰਮ ਕਰ ਰਹੇ, ਅਸੀਂ ਆਪਣਾ ਕੰਮ ਕਰ ਰਹੇ। ਸੋ ਪੁਲਿਸ ਮੁਲਾਜ਼ਮਾਂ ਦਾ ਕਹਿਣਾ, ਚਲੋ ਪ੍ਰੋਟੋਕੋਲ ਹੁੰਦੇ ਨੇ ਕਿ ਅਸੀਂ ਸਰਕਾਰ ਦੇ ਵੱਜੇ ਹੋਏ ਹਾਂ, ਕਿ ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ, ਪਰ ਤੁਹਾਨੂੰ ਇੱਧਰਲੇ ਪਾਸੇ ਤਸਵੀਰਾਂ ਦਿਖਾ ਰਹੇ ਹਾਂ। ਪੁਲਿਸ ਪ੍ਰਸ਼ਾਸਨ ਕਹਿ ਰਿਹਾ ਵੀ ਅਸੀਂ ਆਪਣਾ ਕੰਮ ਕਰ ਰਹੇ ਹਾਂ, ਜੋ ਸਾਡੀ ਡਿਊਟੀ ਲੱਗੀ ਆ, ਕਿਸਾਨ ਆਪਣਾ ਕੰਮ ਕਰ ਰਹੇ ਨੇ। ਸੋ ਤੁਹਾਨੂੰ ਇਹ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਆਵਾਜ਼ ਆ ਤੁਸੀਂ ਦੇਖ ਸਕਦੇ ਹੋ। ਇੱਧਰਲੇ ਪਾਸੇ ਇਹ ਜਿਹੜੇ ਕਿਸਾਨ ਨੇ ਉਹ ਆਪਣਾ ਪ੍ਰੋਟੈਸਟ ਕਰ ਰਹੇ ਨੇ, ਜਿਹੜਾ ਅੰਦੋਲਨ ਆ ਉਹ ਤੁਹਾਨੂੰ ਦਿਖਾਇਆ ਜਾ ਰਿਹਾ, ਇੱਥੇ ਰੋਸ ਆ। ਕੁਝ ਲੋਕ ਇੱਥੇ ਬੀਜੇਪੀ ਨਾਲ ਸੰਬੰਧ ਰੱਖਣ ਵਾਲੇ ਪਹੁੰਚੇ ਸੀਗੇ, ਸੋ ਉਹਨਾਂ ਦੇ ਵਿਰੋਧ ਕਰ ਰਹੇ ਨੇ ਇਹ ਕਿਸਾਨ ਨੇ ਜਿਹੜੇ ਅੰਬਾਲਾ ਦੇ ਵਿੱਚ ਆ, ਅੰਬਾਲਾ ਸ਼ਹਿਰ ਦੇ ਵਿੱਚ ਖੜ੍ਹੇ ਹੋਏ ਆ। ਸੋ ਕਿਸਾਨ ਆ ਜਿਹੜੇ ਨਾਅਰੇ ਲਾ ਰਹੇ ਨੇ ਵਿਰੋਧ ਕਰ ਰਹੇ ਨੇ। ਸੋ ਇਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਇੱਧਰਲੇ ਪਾਸੇ ਤੁਹਾਨੂੰ ਦਿਖਾਉਣੇ ਆ, ਪਹਿਲਾਂ ਜਿਵੇਂ ਤੁਹਾਨੂੰ ਦਿਖਾਇਆ ਕਿ ਉੱਧਰ ਤਾਰਾਂ ਲੱਗੀਆਂ ਹੋਈਆਂ ਨੇ, ਬੈਰੀਗੇਟਿੰਗ ਲੱਗੀ ਹੋਈ ਆ, ਅਤੇ ਜੇ ਇੱਧਰਲੇ ਪਾਸੇ ਦੀ ਗੱਲ ਕਰੀਏ ਜਿਹੜਾ ਕਿ ਇਹ ਹਿਸਾਰ ਨੂੰ ਜਾਂਦਾ ਰੋਡ ਆ, ਜੇ ਇੱਧਰਲੇ ਪਾਸੇ ਦੀ ਗੱਲ ਕਰੀਏ ਤਾਂ ਇੱਧਰਲੇ ਪਾਸੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੀਆਂ ਗੱਡੀਆਂ ਖੜ੍ਹੀਆਂ ਹੋਈਆਂ ਨੇ। ਸੁਣਨ ਦੇ ਵਿੱਚ ਇਹ ਵੀ ਆਇਆ ਗਾ ਕਿ ਇਸ ਤੋਂ ਬੈਕ ਸਾਈਡ ਜੇ ਜਾ ਕੇ ਦੇਖਦੇ ਹਾਂ ਕਿ ਬੈਰੀਗੇਟਿੰਗ ਵੀ ਲਗਾਈ ਸੀ, ਪਰ ਉਹ ਬੈਰੀਗੇਟਿੰਗ ਤੋੜ ਕੇ ਕਿਸਾਨ ਅੱਗੇ ਵੱਧ ਗਏ ਨੇ। ਸੋ ਵੀ ਦਿਖਾਵਾਂਗੇ ਤੁਹਾਨੂੰ ਇਹ ਤਸਵੀਰਾਂ ਨੇ ਜਿਹੜੀਆਂ, ਇੱਕ ਵਾਰ ਤੁਸੀਂ ਦੇਖ ਸਕਦੇ ਹੋ। ਪੰਚਾਇਤ ਭਵਨ ਦੇ ਵਿੱਚ ਅੱਜ ਹਰਿਆਣੇ ਦੇ ਸਿੱਖਿਆ ਮੰਤਰੀ ਨੇ ਆਉਣਾ ਸੀ ਅਤੇ ਨਾਲ ਹਲਕੇ ਦੇ MLA MP ਨੇ ਆਉਣਾ ਸੀ, ਪਰ ਹਰਿਆਣੇ ਦੇ ਕਿਸਾਨਾਂ ਦਾ ਜਿਹੜਾ ਗੁੱਸਾ ਹੈਗਾ, ਰੋਹ ਆ ਜਿਹੜਾ, ਉਹ ਦਿਨੋ ਦਿਨ ਵੱਧਦਾ ਜਾ ਰਿਹਾ ਹੈਗਾ। ਤੁਹਾਨੂੰ ਇਹ ਜਿਹੜੀਆਂ ਤਸਵੀਰਾਂ ਨੇ ਇਹ ਦਿਖਾਈਆਂ ਜਾ ਰਹੀਆਂ ਨੇ, ਅੱਜ ਅੰਬਾਲੇ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ। ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਨੇ ਜਿਹੜੇ ਕਿਸਾਨ ਨੇ ਰੋਸ ਪ੍ਰਦਰਸ਼ਨ ਕਰ ਰਹੇ ਨੇ, ਅਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਇੱਥੇ। ਜੇ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰਦੇ ਹਾਂ ਤਾਂ ਪੁਲਿਸ ਪ੍ਰਸ਼ਾਸਨ ਕਹਿੰਦਾ ਗਾ ਕਿ ਉਹਨਾਂ ਦੀ ਆਪਣੀ ਡਿਊਟੀ ਆ, ਸਾਡੀ ਆਪਣੀ ਡਿਊਟੀ ਆ। ਸੋ ਇਹ ਤਸਵੀਰਾਂ ਨੇ ਤੁਹਾਨੂੰ ਇੱਕ ਵਾਰ ਨੇੜੇ ਜਾ ਕੇ ਦਿਖਾਵਾਂਗੇ। ਰਜਿੰਦਰ, ਆਪਾਂ ਤਸਵੀਰਾਂ ਇਹ ਜਿਹੜੀਆਂ ਵੀ ਇੱਥੇ ਬੱਸਾਂ ਖੜ੍ਹੀਆਂ ਹੋਈਆਂ ਨੇ, ਜਿਵੇਂ ਦੂਸਰੇ ਪਾਸੇ ਦਿਖਾਈਆਂ ਸੀਗੀਆਂ, ਉੱਧਰ ਬੈਰੀਗੇਟਿੰਗ ਲੱਗੀ ਹੋਈ ਸੀ,
उधर कंडियाली तार लगी हुई सी ते इधर दी तस्वीर भी दिखावांगे जिहड़ा हिसार नूं जांदा इह रोड ਇਹ ਹਿਸਾਰ ਨੂੰ ਜਾਂਦਾ ਗਾ ਚੰਡੀਗੜ੍ਹ ਤੋਂ ਆਇਆ ਹਿਸਾਰ ਨੂੰ ਜਾਂਦਾ ਇਹ ਰੋਡ ਅੰਬਾਲੇ ਵਿੱਚ ਦੀ ਹੁੰਦਾ ਹੋਇਆ ਪਰ ਇਸ ਦੇ ਉੱਪਰ ਟੇਢੀਆਂ ਕਰਕੇ ਬੱਸਾਂ ਲਾਈਆਂ ਹੋਈਆਂ ਨੇ ਹਰਿਆਣਾ ਪੁਲਿਸ ਦੀਆਂ ਅਤੇ ਉਸ ਤੋਂ ਪਿੱਛੇ ਦੀ ਗੱਲ ਕਰਦੇ ਹਾਂ ਜੇ ਪਿੱਛੇ ਦੀ ਗੱਲ ਕਰਾਂਗੇ ਤਾਂ ਤੁਹਾਨੂੰ ਉਹ ਵੀ ਦਿਖਾਉਣੇਗੇ ਕਿ ਕੀ ਲੱਗਿਆ ਹੋਇਆ ਇੱਥੇ ਬੱਸਾਂ ਆ ਗਈਆਂ ਇਹ ਬੱਸਾਂ ਤੋਂ ਬਾਅਦ ਦੇਖਦੇ ਹਾਂ ਕਿ ਹੋਰ ਕੀ ਪ੍ਰਬੰਧ ਕਰੇ ਹੋਏ ਨੇ ਕਿਸਾਨਾਂ ਨੂੰ ਰੋਕਣ ਦੇ ਲਈ ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਆਸ਼ੂ ਗੈਂਸ ਦੇ ਗੋਲਿਆਂ ਵਾਲੀਆਂ ਮਸ਼ੀਨਾਂ ਖੜ੍ਹੀਆਂ ਹੋਈਆਂ ਨੇ ਅਤੇ ਇਹ ਜਿਹੜੀਆਂ ਪੁਲਿਸ ਪ੍ਰਸ਼ਾਸਨ ਦੀਆਂ ਗੱਡੀਆਂ ਖੜ੍ਹੀਆਂ ਹੋਈਆਂ ਨੇ ਇਹ ਬੈਰੀਗੇਟਿੰਗ ਆ ਤੁਸੀਂ ਦੇਖ ਸਕਦੇ ਹੋ ਸਾਰਾ ਕੁਛ ਤੁਹਾਨੂੰ ਦਿਖਾਇਆ ਜਾ ਰਿਹਾ ਅੰਬਾਲਾ ਪੁਲਿਸ ਵੱਲੋਂ ਆ ਇਹ ਅੰਬਾਲਾ ਪੁਲਿਸ ਵੱਲੋਂ ਆ ਅੰਬਾਲਾ ਪੁਲਿਸ ਦੇ ਬੈਰੀਗੇਟ ਨੇ ਇਹ ਇੱਕ ਵਾਰ ਰਜਿੰਦਰ ਇਹ ਦਿਖਾ ਦੇ ਜਿਹੜੀ ਹਰਿਆਣਾ ਪੁਲਿਸ ਦੀ ਖੜ੍ਹੀ ਹੈ ਨਾ ਇਹ ਗੱਡੀ ਇਹ ਵੀ ਦਿਖਾ ਦੇ ਅਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਇਹਦੇ ਪਿੱਛੇ ਦਿਖਾਉਣੇ ਆ ਫਾਇਰ ਬ੍ਰਿਗੇਡ ਖੜ੍ਹੀ ਹੋਈ ਆ ਜਿਹੜੀ ਫਾਇਰ ਬ੍ਰਿਗੇਡ ਆ ਉਹ ਵੀ ਖੜ੍ਹੀ ਹੋਈ ਆ ਇਹਦੇ ਪਿੱਛੇ ਤੁਹਾਨੂੰ ਇਹਦੇ ਪਿੱਛੇ ਦੀਆਂ ਤਸਵੀਰਾਂ ਵੀ ਦਿਖਾ ਰਹੇ ਹਾਂ ਅਤੇ ਇਹ ਆਸ਼ੂ ਗੈਂਸ ਦੇ ਗੋਲੇ ਸੁੱਟਣ ਵਾਲੀਆਂ ਮਸ਼ੀਨਾਂ ਵੀ ਲਾਈਆਂ ਹੋਈਆਂ ਨੇ ਇੱਥੇ ਇੱਕ ਪਾਸੇ ਕਿਸਾਨ ਆਪਣਾ ਰੋਸ ਆ ਜਿਹੜਾ ਉਹ ਜ਼ਾਹਰ ਕਰ ਰਹੇ ਨੇ ਰੋਸ ਆ ਜਿਹੜਾ ਉਹ ਕਰ ਰਹੇ ਨੇ ਅਤੇ ਤੁਸੀਂ ਉਹ ਪਿੱਛੇ ਦੇਖ ਸਕਦੇ ਹੋਗੇ ਫਾਇਰ ਬ੍ਰਿਗੇਡ ਖੜ੍ਹੀ ਹੋਈ ਆ ਹਰਿਆਣਾ ਪੁਲਿਸ ਦੀਆਂ ਜਿਹੜੀਆਂ ਗੱਡੀਆਂ ਨੇ ਹਰਿਆਣਾ ਪ੍ਰਸ਼ਾਸਨ ਦੀਆਂ ਗੱਡੀਆਂ ਨੇ ਉਹ ਖੜ੍ਹੀਆਂ ਹੋਈਆਂ ਨੇ ਇੱਕ ਪਾਸੇ ਸਿੱਖਿਆ ਮੰਤਰੀ ਨੇ ਆਉਣਾ ਸੀ ਅਤੇ ਇੱਧਰਲੇ ਪਾਸੇ ਵੀ ਕੰਡਿਆਲੀ ਤਾਰ ਲਗਾਈ ਹੋਈ ਹੈਗੀ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ ਇੱਧਰਲੇ ਪਾਸੋਂ ਰਾਹਗੀਰ ਨੇ ਜਿਹੜੇ ਉਹ ਤੁਰ ਕੇ ਜਾ ਰਹੇ ਨੇ ਹਾਲਾਂਕਿ ਪਹਿਲਾਂ ਜਿਹੜੀਆਂ ਬੱਸਾਂ ਸੀ ਬੱਸ ਇੱਥੋਂ ਦੀ ਲੰਘਦੀ ਸੀ ਹਰਿਆਣਾ ਰੋਡਵੇਜ਼ ਸੀ ਜਿਹੜੀ ਉਹ ਇੱਥੋਂ ਦੀ ਲੰਘਦੀ ਸੀ ਪਰ ਹੁਣ ਜਿਹੜੇ ਹਰਿਆਣਾ ਦੇ ਰਾਹਗੀਰ ਨੇ ਉਹ ਪੈਦਲ ਜਾ ਰਹੇ ਨੇ ਬੈਰੀਗੇਟਿੰਗ ਲੱਗੀ ਹੋਈ ਆ ਸੋ ਇਹ ਤਸਵੀਰਾਂ ਨੇ ਜਿਹੜੀਆਂ ਦਿਖਾਈਆਂ ਨੇ ਇੱਕ ਵਾਰ ਇੱਥੇ ਜੇ ਕੋਈ ਉੱਚ ਅਧਿਕਾਰੀ ਹੋਇਆ ਤਾਂ ਉਹਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜਾ ਪੁਲਿਸ ਦਾ ਉੱਚ ਅਧਿਕਾਰੀ ਹੋਇਆ ਜੇਕਰ ਕੋਈ ਤਾਂ ਉਸ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜੇਕਰ ਹੋ ਸਕੀ ਤਾਂ ਵੈਸੇ ਇੱਥੇ ਪੁਲਿਸ ਪ੍ਰਸ਼ਾਸਨ ਕਾਫੀ ਖੜ੍ਹਾ ਹੋਇਆ ਗਾ ਤੁਹਾਨੂੰ ਇਹ ਤਸਵੀਰਾਂ ਨੇ ਜਿਹੜੀਆਂ ਦਿਖਾਈਆਂ ਹੋਈਆਂ ਨੇ ਉੱਚ ਅਧਿਕਾਰੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੇਕਰ ਇੱਥੇ ਕੋਈ ਹੋਏ ਤਾਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਸਰ ਇੱਕ ਜੀ ਸੋ ਹਰ ਇਹ ਜੇ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰ ਦਿੰਦੇ ਕਹਿੰਦੇ ਵੀ ਸਾਡੀ ਆਪਣੀ ਡਿਊਟੀ ਆ ਅਤੇ ਉੱਧਰ ਕਿਸਾਨਾਂ ਦੀ ਆਪਣੀ ਡਿਊਟੀ ਆ ਸੋ ਇਸੇ ਤਰ੍ਹਾਂ ਤੁਹਾਨੂੰ ਇਹ ਤਸਵੀਰਾਂ ਨੇ ਜਿਹੜੀਆਂ ਉਹ ਦਿਖਾਉਂਦੇ ਰਵਾਂਗੇ ਪਲ ਪਲ ਦੀ ਅਪਡੇਟ ਆ ਜਿਹੜੀ ਅੱਜ ਅੰਬਾਲਾ ਤੋਂ ਦਿੰਦੇ ਰਵਾਂਗੇ ਜੁੜੇ ਰਹੋ KTV ਦੇ ਨਾਲ ਮੇਰੇ ਸਹਿਯੋਗੀ ਸਾਥੀ ਰਜਿੰਦਰ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਆਗਿਆ ਜੀ ਧੰਨਵਾਦ ਅੱਜ ਅੰਬਾਲਾ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀਗਾ ਸਿੱਖਿਆ ਮੰਤਰੀ ਵੱਲੋਂ ਹਰਿਆਣਾ ਦੇ ਸਿੱਖਿਆ ਮੰਤਰੀ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀ ਇਹ ਚੰਡੀਗੜ੍ਹ ਹਿਸਾਰ ਨੂੰ ਜਾਂਦਾ ਰੋਡ ਆ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਇਹ ਜਾਮ ਕਰ ਦਿੱਤਾ ਗਿਆ ਸੀ ਕਿਸਾਨਾਂ ਦੇ ਵੱਲੋਂ ਧਰਨਾ ਲਗਾਇਆ ਗਿਆ ਸੀ ਅਤੇ ਦੂਸਰੇ ਪਾਸੇ ਬੈਰੀਗੇਟਿੰਗ ਲਗਾਈ ਗਈ ਸੀ ਪਰ ਹੁਣ ਜਿਹੜਾ ਇਹ ਰਸਤਾ ਇਹ ਖੋਲ੍ਹ ਦਿੱਤਾ ਗਿਆ ਗਾ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਰਸਤਾ ਗਾ ਇਹ ਖੋਲ੍ਹ ਦਿੱਤਾ ਗਿਆ ਗਾ ਅਤੇ ਜਿਹੜਾ ਇੱਥੇ ਪ੍ਰੋਗਰਾਮ ਰੱਖਿਆ ਗਿਆ ਸੀਗਾ ਅੰਬਾਲਾ ਦੇ ਵਿੱਚ ਅੰਬਾਲਾ ਦੇ ਵਿੱਚ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀਗਾ ਸਿੱਖਿਆ ਮੰਤਰੀ ਵੱਲੋਂ ਉਹ ਕਿਸਾਨਾਂ ਦੇ ਰੋਸ ਨੂੰ ਦੇਖਦੇ ਹੋਏ ਕਿਸਾਨਾਂ ਦੇ ਰੋਹ ਨੂੰ ਦੇਖਦੇ ਹੋਏ ਕੈਂਸਲ ਕਰ ਦਿੱਤਾ ਗਿਆ ਉਹ ਕੈਂਸਲ ਕਰ ਦਿੱਤਾ ਗਿਆ ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਰਸਤਾ ਖੁੱਲ੍ਹਦੇ ਦੀਆਂ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਪਹੁੰਚਿਆ ਸੀ ਪਰ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ ਅੱਗੇ ਜਾਮ ਲੱਗ ਰਿਹਾ ਹੈਗਾ ਜਾਮ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਤਾਂ ਬੈਰੀਗੇਟਿੰਗ ਲੱਗੀ ਹੋਈ ਸੀ ਜਿਹੜੀ ਤੁਹਾਨੂੰ ਪਹਿਲਾਂ ਦਿਖਾ ਕੇ ਹਟੇ ਹਾਂ ਅੱਗੇ ਬੈਰੀਗੇਟਿੰਗ ਲੱਗੀ ਹੋਈ ਸੀ ਅਤੇ ਉਹ ਹੁਣ ਚੱਕ ਦਿੱਤੀ ਗਈ ਆ ਤੁਸੀਂ ਇਹ ਦੇਖ ਸਕਦੇ ਹੋ ਇਹ ਜਿਹੜਾ ਹਾਈਵੇ ਆ ਜਿਹੜਾ ਇਹ ਚੰਡੀਗੜ੍ਹ ਤੋਂ ਹਿਸਾਰ ਨੂੰ ਜਾਂਦਾ ਅੰਬਾਲੇ ਵਿੱਚ ਦੀ ਹੋ ਕੇ ਇਹ ਖੋਲ੍ਹ ਦਿੱਤਾ ਗਿਆ ਬੈਰੀਗੇਟਿੰਗ ਚੱਕੀ ਜਾ ਰਹੀ ਆ ਤੁਹਾਨੂੰ ਉਹ ਤਸਵੀਰਾਂ ਦਿਖਾ ਰਹੇ ਹਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ ਜਿਹੜੀ ਕਿ ਬੈਰੀਗੇਟਿੰਗ ਆ ਉਹ ਚੱਕੀ ਜਾ ਰਹੀ ਆ ਇਹ ਤਸਵੀਰਾਂ ਨੇ ਅੰਬਾਲੇ ਦੀਆਂ ਅੱਜ ਇੱਥੇ ਕਿਸਾਨਾਂ ਦੇ ਵੱਲੋਂ ਸਿੱਖਿਆ ਮੰਤਰੀ ਦਾ ਵਿਰੋਧ ਕੀਤਾ ਗਿਆ ਹਰਿਆਣੇ ਦੇ ਜੋ ਸਿੱਖਿਆ ਮੰਤਰੀ ਸੀ ਉਹਨਾਂ ਦਾ ਵਿਰੋਧ ਕੀਤਾ ਗਿਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ ਬੈਰੀਗੇਟਿੰਗ ਆ ਜਿਹੜੀ ਹਟਾ ਦਿੱਤੀ ਗਈ ਆ ਬੈਰੀਗੇਟਿੰਗ ਹਟਾ ਦਿੱਤੀ ਗਈ ਆ ਅੰਬਾਲੇ ਦੀਆਂ ਤਸਵੀਰਾਂ ਨੇ ਅੰਬਾਲੇ ਦੇ ਵਿੱਚ ਅੱਜ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ ਸਿੱਖਿਆ ਮੰਤਰੀ ਵੱਲੋਂ ਪਰ ਕਿਸਾਨਾਂ ਦਾ ਰੋਸ ਸੀ ਕਿਸਾਨਾਂ ਦਾ ਜੋਸ਼ ਸੀ ਕਿਸਾਨਾਂ ਦਾ ਕਹਿਣਾ ਸੀ ਕਿ ਪਹਿਲਾਂ ਜਿਹੜੇ ਬਿੱਲ ਆ ਉਹ ਵਾਪਸ ਲੈ ਜਾਣ MSP 'ਤੇ ਗਰੰਟੀ ਕਾਨੂੰਨ ਬਣੇ
उस तो बाद असी धरने चुकांगे, उस तो बाद असी बीजेपी के लीडर का जिहड़ा विरोध आ उह करन हटांगे। तुहानूं इह तस्वीर ने अंबाले दीआं तस्वीर बयान कर दीआं ने इत्थे किस हिसाब दे नाल पहलां बैरीकेटिंग लगाई गई सी ते हुण जिहड़ी उह बैरीकेटिंग आ उह हटा दित्ती गई आ। तुसीं देख सकदे हो जिहड़ा रस्ता गा उह चालू कर दित्ता गया, बैरीकेटिंग आ जिहड़ी उह हटा दित्ती गई आ। ये तस्वीर ने अंबाले दीआं, इधरले पासे भी राहगीर ने जिहड़े उह जा रहे ने अपने घरां नूं, इधरले पासे भी जिहड़े राहगीर ने उह जा रहे ने। तुसीं इह तस्वीर ने इह बैरीकेटिंग आ जिहड़ी लगाई हुई सी अंबाला पुलिस वल्लों, ये बैरीकेटिंग आ जिहड़ी इह लगाई गई सी अंबाला पुलिस वल्लों, ये हटा दित्ती गई आ। किसानां दा जिहड़ा रोह सी उस नूं देखते हुए जिहड़ा प्रोग्राम आ उह कैंसल कर दित्ता गया, वह कैंसल कर दिता गया किसानां दे रोड़ देखते हुए प्रोग्राम। सो तुहानूं ये जिहड़ा रोड आ ये चंडीगढ़ वाया अंबाला होंदे हुए हिसार नूं जांदा गा, हिसार नूं जांदा गा। ये जिहड़ी बैरीकेटिंग सी वह लगाई गई सी, इत्थे रोड सी जिहड़ा ब्लॉक कर दिता गया सी पंचायत भवन दे बिल्कुल सामने दीआं तस्वीरां सी। किसानां वल्लों रोस प्रदर्शन किया जा रहा सी कि पहलां साडे जिहड़े खेती कानून बनाए ने उहनां नूं रद्द किया जाए, उस तो बाद एम एस पी ते जिहड़ा कानून आ उह बने ते फिर असी सरकार दा विरोध करन हटांगे, फिर असी जिहड़े धरने आ उह चुक देंगे। नहीं फिर उन्ना टाइम जिन्ना टाइम यह कानून वापस नहीं हुंदे उन्ना टाइम जिहड़े धरने आ प्रदर्शन आ प्रोटेस्ट आ हुंदा रहेगा। सो किसानां दा कहना सी इह, गलबात भी करांगे किसानां दे नाल। हुण जिहड़ी बैरीकेटिंग आ उह चुक दित्ती गई आ, इस वक्त तुहानूं इह तस्वीरां ने जिहड़ियां दिखा रहे हां अंबाले दीआं, जिहड़ी बैरीकेटिंग आ उह चुक दित्ती गई आ किसानां दे वल्लों। सो गलबात करन दी भी कोशिश करांगे, जिहड़ी बैरीकेटिंग आ उह चुक दित्ती गई आ पुलिस प्रशासन वल्लों, हरियाणा पुलिस वल्लों। सो तुसीं देख सकदे हो किसान वड्डी गिणती दे विच इत्थे इकट्ठे होए हुए ने, बेशक इत्थे आंसू गैस के गोले वाली मशीन लिया के खड़िया कर दित्तियां सी, फायर ब्रिगेड खड़ी कर दित्ती गई सी, पर अज हरियाणे के किसानां वल्लों जिहड़ी बैरीकेटिंग इत्थे रोस प्रदर्शन किया गया सी तां पुलिस प्रशासन वल्लों बैरीकेटिंग लगाई गई सी उह चुक दित्ती गई आ। गलबात करदे हां किसानां दे नाल तेजवीर, जिहड़ी बैरीकेटिंग सी उह चुक दित्ती आ पुलिस ने, जिहड़ा प्रोग्राम आ उह कैंसल कर दित्ता गया, कि ਕਿਵੇਂ ਕੀ ਮੰਨਦੇ ਹੋ ਇਸ ਨੂੰ? ਨਹੀਂ, ਇਸ ਨੂੰ ਇਹ ਮੰਨਦੇ ਕਿ ਯਾਰ ਆਮ ਪਬਲਿਕ ਨੂੰ ਇੰਨੀ ਗਰਮੀ ਦੇ ਵਿੱਚ ਕਿਉਂ ਤੰਗ ਕੀਤਾ ਜਾ ਰਿਹਾ ਹੈ। ਸਾਰਾ ਸ਼ਹਿਰ ਜਾਮ ਕਰਤਾ ਸੀਗਾ ਜਦੋਂ ਕਾਲ ਦੇਤੀ ਸੀਗੀ, ਸਾਡੀ ਯੂਨੀਅਨ ਦੀ ਕਾਲ ਹੈ ਸ਼ੁਰੂ ਤੋਂ, ਪਿਛਲੇ ਇੱਕ ਸਾਲ ਤੋਂ ਅੰਦੋਲਨ ਚੱਲ ਰਿਹਾ ਹੈ। 10 ਜੁਲਾਈ ਤੋਂ ਲੈ ਕੇ 20 ਜੁਲਾਈ ਨੂੰ ਪਹਿਲੀ ਟਰੈਕਟਰ ਰੈਲੀ ਕੀਤੀ ਸੀਗੀ, ਉਹ ਤੋਂ ਬਾਅਦ ਇੰਨੀ ਪਬਲਿਕ ਨੂੰ ਪਰੇਸ਼ਾਨ ਕਰਨ ਦਾ ਕੀ ਮਤਲਬ ਬਣਦਾ? ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਹੈ ਕਿ ਅਸੀਂ ਬੀਜੇਪੀ ਦੇ ਐਮਐਲਏ ਦਾ ਮੰਤਰੀਆਂ ਦਾ ਅਸੀਂ ਕਿਤੇ ਵੀ ਜਾਵਾਂਗੇ ਉਹ ਖਰਾਬ ਕਰਾਂਗੇ। ਇਹਦੇ ਵਿੱਚ ਆਮ ਪਬਲਿਕ ਨੂੰ ਕਿਉਂ ਪਿੱਛੇ ਜਾ ਰਿਹਾ? ਦੂਜੀ ਗੱਲ ਕਿ ਪੁਲਿਸ ਦੇ ਵਿਚਕਾਰ ਅਤੇ ਕਿਸਾਨਾਂ ਦੇ ਵਿਚਕਾਰ ਇਹ ਤਕਰਾਰ ਬਣਾਉਣ ਦੀ ਕਿਉਂ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ? ਇੱਕ ਗਰਮ ਮਾਹੌਲ ਦਿੱਤਾ ਜਾਂਦਾ ਹੈ, ਸਰਕਾਰ ਪ੍ਰੋਗਰਾਮ ਦਿੰਦੀ ਹੈ, ਇੱਥੇ ਸਾਹਮਣੇ ਪੁਲਿਸ ਵਾਲੇ ਖੜ੍ਹੇ ਨੇ, ਇੱਧਰ ਕਿਸਾਨ ਖੜ੍ਹੇ ਨੇ, ਅਤੇ ਕਿਸਾਨ ਯਾਰ ਤਪ ਗਏ ਨੇ ਉਹ, 7 ਮਹੀਨੇ ਹੋ ਗਏ ਲਗਾਤਾਰ ਦਿੱਲੀ ਦੇ ਬਾਰਡਰਾਂ 'ਤੇ, ਉਹ ਕਿਉਂ ਸਾਡੇ ਇਮਤਿਹਾਨ ਦੀ ਇਹ ਮਤਲਬ ਕਿ ਇੱਕ ਜਿਹੜਾ ਉਹ ਘੜੀ ਉਹ ਤੋੜਨਾ ਚਾਹੁੰਦੇ ਨੇ? ਸਾਡੇ ਸਬਰ ਦਾ ਜਿਹੜਾ ਬੰਦ ਆ ਉਹ ਕਿਸ ਦਿਨ ਟੁੱਟ ਜੂਗਾ? ਫਿਰ ਟਕਰਾਅ ਹੋ ਜੂਗਾ, ਫਿਰ ਉਹਦੇ 'ਤੇ ਕੀ ਹੋਊਗਾ? ਕਿਸਾਨ ਅਤੇ ਜਵਾਨ ਇੱਕੇ ਘਰ ਤੋਂ ਨੇ ਯਾਰ, ਉਹ ਦੋਵੇਂ ਇੱਕੇ ਘਰ ਦੇ ਬੱਚੇ ਨੇ। ਜੇ ਉਹ ਇੱਥੇ ਕਿਸੇ ਐਮਐਲਏ ਦਾ ਬੱਚਾ ਨਹੀਂ ਆਇਆ, ਕਿਸੇ ਮੰਤਰੀ ਦਾ ਬੱਚਾ ਨਹੀਂ ਆਇਆ, ਅੱਜ ਤੱਕ ਪੂਰੇ ਇਤਿਹਾਸ ਦੇ ਵਿੱਚ ਜਦੋਂ ਤੱਕ ਦਾ ਭਾਰਤ ਆਜ਼ਾਦ ਹੋਇਆ ਹੈ, ਕੋਈ ਇੱਕ ਵੀ ਐਮਐਲਏ ਮੁੱਖ ਮੰਤਰੀ ਸੀਐਮ ਮੰਤਰੀ ਜਾਂ ਐਮਐਲਏ ਦਾ ਬੇਟਾ, ਕਿਸੇ ਆਮ ਰਾਜਨੀਤਿਕ ਦਾ ਬੇਟਾ ਵੀ ਬਾਰਡਰ 'ਤੇ ਸ਼ਹੀਦ ਹੋਇਆ? ਜਾਂ ਤੁਸੀਂ ਕਿਤੇ ਖੜ੍ਹੇ ਦੇਖਿਆ, ਤੁਸੀਂ ਦੇਖਦੇ ਹੋ ਹਰ ਜਗ੍ਹਾ ਬੈਰੀਕੇਸ਼ਨ ਹੁੰਦੀ ਆ, ਤੁਹਾਨੂੰ ਕਦੇ ਇੰਟਰਵਿਊ ਕਰਨ ਨੂੰ ਮਿਲਿਆ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵਿੱਚੋਂ ਐਮਐਲਏ ਦਾ ਮੰਤਰੀ ਦਾ ਬੇਟਾ ਹੋਵੇ? ਇਹ ਗੱਲ ਕਿਉਂ ਨਹੀਂ ਹੁੰਦੀ? ਕਿਉਂ ਆਮ ਜਨਤਾ ਹੀ ਮਰ ਰਹੀ ਆ? ਇੱਥੇ ਬੈਰੀਕੇਸ਼ਨ ਕਰਤੀ ਸੀਗੀ, ਐਂਬੂਲੈਂਸ ਰੋਕੀ ਹੋਈ ਸੀ, ਅਤੇ ਸਵੇਰੇ ਆਪਾਂ ਨੇ ਬੈਰੀਕੇਸ਼ਨ ਤੋੜ ਕੇ ਕਿਸਾਨਾਂ ਨੇ ਐਂਬੂਲੈਂਸ ਨੂੰ ਰਸਤਾ ਦਵਾਇਆ। ਯਾਰ ਇਹ ਨਿਰਕੁੰਜ ਸਰਕਾਰ ਹੈ, ਇਹਨਾਂ ਵਾਸਤੇ ਜਾਨਾਂ ਦੀ ਕੋਈ ਕੀਮਤ ਨਹੀਂ ਹੈਗੀ, ਕਿਉਂਕਿ ਜਿਹੜਾ ਮੋਦੀ ਸੀਗਾ ਉਹਨੂੰ ਚੁਣਿਆ ਇਸ ਕਰਕੇ ਗਿਆ ਸੀ, ਉਹ ਦੰਗੇ ਕਰਵਾਉਣ ਦੇ ਵਿੱਚ ਐਕਸਪਰਟ ਹੈ ਅਤੇ ਬੰਦੇ ਮਰਵਾਉਣ ਦੇ ਵਿੱਚ, ਅਤੇ ਉਹਨਾਂ ਦਾ ਹੀ ਇਤਿਹਾਸ ਹੈ। ਪਰ ਇਸ ਇਤਿਹਾਸ ਨੂੰ ਹਰਿਆਣੇ ਪੰਜਾਬ ਦਾ ਕਿਸਾਨ ਬਦਲੂਗਾ ਅਤੇ ਇੱਕ ਨਵੀਂ ਨੁਹਾਰ ਦੇਸ਼ ਨੂੰ ਪੈਦਾ ਹੋਊਗੀ। ਸੋ ਗੱਲਬਾਤ ਕਰਦੇ ਹਾਂ, ਇੱਥੇ ਪ੍ਰਧਾਨ ਜੀ ਵੀ ਖੜ੍ਹੇ ਹੋਏ ਨੇ। ਪ੍ਰਧਾਨ ਜੀ ਕੀ ਲੱਗਦਾ ਗਾ, ਇੱਕ ਟਾਈਮ ਤੁਸੀਂ ਇੱਥੇ ਭਾਸ਼ਣ ਦੇ ਰਹੇ ਸੀ, ਕਹਿ ਰਹੇ ਸੀ ਵੀ ਇਸ ਤੋਂ ਬਾਅਦ ਪੁਲਿਸ ਦੇ ਜਿਹੜੇ DC ਦਫ਼ਤਰ ਨੇ ਉਹਨਾਂ ਦੇ ਮੂਹਰੇ ਵੀ ਅਸੀਂ ਬੈਠਾਂਗੇ ਪੱਕੇ ਤੌਰ 'ਤੇ, SSP ਦਫ਼ਤਰਾਂ ਦੇ ਮੂਹਰੇ ਹੀ ਬੈਠਾਂਗੇ? ਇਹੀ ਕਾਰਨ ਆ ਨਾ, ਜੋ ਪ੍ਰਸ਼ਾਸਨ ਉੱਤਰ ਉਸ ਜ਼ਿੰਮੇਦਾਰੀ ਹੁੰਦੀ ਹੈ, ਲੇਕਿਨ ਜੇ ਪ੍ਰਸ਼ਾਸਨ
अपनी जिम्मेदारी ना निभाए, फिर जिसकी गलती है धरना तो उसके खिलाफ लगना चाहिए। मैं बेनती करिए जिला प्रधान नु भी और गुरनाम सिंह जी ने भी बेनती करेंगे कि जो अगला प्रोग्राम है वो SP और DC के बाहर धरने का प्रोग्राम बनाया जाए, ताकि इनका थोड़ा इन्हों हम समझा सकें और ऐसा ये प्रोग्राम दोबारा ना करा सकें किसी BJP लीडर का। अगर करवाने वाला कौन होता है प्रोग्राम, SP या DC, कसूरवार तो ही है ना। अगर वो समझाएं सरकार को कि ऐसा नहीं है, यहाँ पर आपस के अंदर कोई टसनबाजी है, किसान आएंगे, कोई यहाँ पर हल्ला गुल्ला होगा, जिम्मेदारी बनती है प्रशासन की। अगर प्रशासन अपनी जिम्मेदारी नहीं समझेगा तो उसके खिलाफ भी धरना मोर्चा खोल देंगे, इसमें क्या है। हमने तो धरना ही लगाना, सड़क पर लगाने के दफ्तर में लगा लेंगे। ये जिहड़ियां तस्वीर ने तुहानूं दिखाईआं ने अज्ज गलबात करदे किसान बापू जी, तुहानूं की लगदा तुहाडी उम्र काफ़ी हो गई हैगी, फिर भी किवें दा देखदे इन्हां किसान इधर प्रधान जिवें उम्र हो गई, इन्हां दीआं बजुर्गां दीआं उम्र हो गई ने, भी इत्थे धुप्पां दे विच पहलां खेतां दे विच सड़दे ने, फिर आ के इत्थे धरनां दे उपर बह जांदे ने, किवें किवें देखदे इन्हां नूं? देखो ये जो किसान है जागरूक हो गया, जागरूक इस कदर हो गया भी बाद के अंदर जब ये कानून लागू हो जाएंगे, तिल तिल मरने से, हर एक मिनट मरने के मरने से अब लड़कर ही मरना ठीक रहेगा। ये कानूनों का विरोध करेंगे जितना भी हो सकेगा जोरदार, और जब तक ये कानून रद्द नहीं हो जाते तब तक ये ऐसे ही प्रोटेस्ट चलेगा। एक साल हो गया है, कोई कहता 10 दिन चलेगा आंदोलन, कोई कहता 20 दिन, एक साल तो हो गया। 7 जुलाई से निकले हुए हम अपने घर से, और 7 जुलाई से लेकर आज तक हमने प्रोग्राम BJP का नहीं होने दिया। एक साल के अंदर कोई बिना बताए या बिना मैसेज के कहीं प्रोग्राम रात बरात कर गए, ये बात अलग हो सकती है, लेकिन आज तक 11.5 महीने के अंदर अम्बाड़े के किसी गांव के अंदर हमने BJP का प्रोग्राम नहीं होने दिया। कहीं 6 महीने हुए, कहीं 4 महीने, लेकिन अम्बाड़ा में 11 महीने, 11.5 महीने हो गए। और ये किसान इतने जागरूक हो गए हैं कि हमारे बच्चों का भविष्य अगर ये कानून बन गए तो अंधकार के अंदर होगा। मंडी टूट गई, MSP चला गया, तो हमारे हालात UP-Bihar जैसे हो जाएंगे। ये जागरूकता के कारण अपने काम कार छोड़कर अनाज पैदा करना इतनी बड़ी बात नहीं है, अनाज बेचना सब बड़ी बात है। पैदा कर कर क्या करेंगे अगर उसकी मार्केट नहीं रही? अपनी मार्केट बचाने के लिए जब इनको मैसेज मिलता है उसी वक्त अपने काम कार छोड़कर अपनी जिम्मेदारी समझते हुए यहाँ पर पहुँचते हैं, और हर तरह की लड़ाई लड़ने के लिए इन्होंने अपना मन बनाया हुआ है। वो चाहे किसी भी तरह की लड़ाई हो, चाहे मरने की बात है, चाहे फिर मारने की बात भी आए ज़्यादा टाइम के बाद, हम हर तरह से फिर ये लड़ाई लड़ेंगे। ऐसे आराम से नहीं बैठेंगे ना, हम कोरोना से डरने वाले हैं, कोरोना में भी मरना है। अगर ये कानून बन गए फिर सारे परिवार का, सारी दुनिया ने मर जाना है। एक दूसरे के जे गल करिए तो कल सिंघू बॉर्डर एक मीटिंग होंगी है, महापंचायत होंगी हैगी, खबरों के दिखाया जाता गा, खबर निकल के सामने आती है कि उतों के जोड़े लोग ने एक महापंचायत करते हैं भी एक साइड का जोड़ा रस्ता वो किसानों अपील भी करते हैं भी खोल दिता जाए। थोड़े को भी शायद ये आई होनी खबर? मेरे को खबर तो नहीं आई, रात हम पंचकूला थे, वहाँ कुछ साथी हम अरेस्ट कर लिए थे, 12 बजे के आसपास पहुँचे, सुबह यहाँ बैठे हैं। लेकिन कोशिश करी थी महापंचायत करने की, लेकिन वहाँ बहुत कम लोग इकट्ठे हुए, और रास्ता हमने बंद किया ही नहीं, हमने तो सर्विस रोड खुले रखे हुए हैं, और सरकार ने ही वहाँ दीवारें करी हुई हैं, किसानों ने कोई दीवार नहीं करी, किसानों ने कोई रास्ता नहीं रोका। वहाँ ऑलरेडी सर्विस रोड से आपने देखा होगा, वहाँ सीधा कोई समस्या नहीं है, लेकिन प्रशासन ने वहाँ पर दीवारें करी हुई हैं। वो प्रशासन के खिलाफ करनी चाहिए उनको पंचायत, ना कि किसानों के खिलाफ। किसान तो सड़क के ऊपर बैठे, सर्विस रोड दोनों तरफ से खाली हैं। सो ये तस्वीर सी जिहड़ियां तुहानूं अज्ज अंबाले दीआं दिखाईआं ने, इत्थे कहा गया गा कि जिहड़ी कल सिंघू बॉर्डर ते खबर निकल के सामने आउंदी आ कि उत्थे मीटिंग होई आ, कि उत्थे मीटिंग होई आ, मीटिंग दे विच जिहड़े सिंघू बॉर्डर दे कुंडली बॉर्डर दे जिहड़े लोग सी उह कह रहे सी कि सानूं परेशानी आ रही आ, पर किसानां ने अज्ज स्पष्ट करता कि असी रस्ते नहीं रोके। रस्ते जे रोके आ तां दिल्ली प्रशासन ने रोके आ जां सरकार ने रोके आ। सो एक किसानां दा कहना गा अज अंबाले दे विच खड़े सी, अंबाले दे विच अज जिहड़ा सिक्ख्या मंत्री दा विरोध किया गया ते सिक्ख्या मंत्री नूं जिहड़ा प्रोग्राम आ आखिर कैंसल करना पिया। सो इस तरह पल पल दी अपडेट दिंदे रहांगे, पंजाब दी अपडेट दिंदे रहांगे, पूरे इंडिया दी अपडेट दिंदे रहांगे। जुड़े रहो KTV दे नाल, मेरे सहयोगी साथी रजिंदर दे नाल, मैनूं हरजिंदर सिंह ढिल्लों नूं दिओ आग्या जी, धन्नवाद।